वाहिगुरु जी का खालसा वाहिगुरु जी की फतेह। जिसको हार प्रभ मन चित आवै सो संत सहेला नहीं डुलावे। इस शब्द ਵਿੱਚ ਸਤਿਗੁਰ ਜੀ ਉਪਦੇਸ਼ ਕਰਦੇ ਆ ਕਿ ਉਹ ਸੰਤ ਸਹੇਲਾ, ਉਹਦਾ ਜਿਹੜਾ ਸੰਤ ਸਹੇਲਾ ਹੁੰਦਾ ਹੈ, ਭਾਵ ਹੈਲਪ ਕਰਨ ਵਾਲਾ, ਮਦਦ ਕਰਨ ਵਾਲਾ ਹੁੰਦਾ ਹੈ, ਅਤੇ ਉਹ ਕਦੇ ਨਹੀਂ ਡੋਲਦਾ। ਹੁਣ ਇੱਥੇ ਕੁਐਸਚਨ ਹੈ ਵੀ ਕੌਣ ਨਹੀਂ ਡੋਲਦਾ। ਹੁਣ ਇੱਥੇ ਕਿਹਾ ਗਿਆ ਕਿ ਜਿਹਦੇ ਮਨ ਅਤੇ ਚਿੱਤ ਵਿੱਚ ਹਰ ਪ੍ਰਭ ਜਿਹੜਾ ਹੁਕਮ ਹੈ, ਜਿਹਦੇ ਮਨ ਅਤੇ ਚਿੱਤ ਵਿੱਚੋਂ ਕਦੇ ਭੁੱਲਦਾ ਨਹੀਂ ਹੈਗਾ, ਅਤੇ ਉਹ ਸੰਤ ਸਹੇਲਾ ਹੈ। ਉਹਦਾ ਜਿਹੜਾ ਅੰਦਰਲਾ ਮੂਲ, ਉਹਦਾ ਸਹੇਲਾ ਸਹਾਇਤਾ ਕਰਨ ਵਾਲਾ ਹੈ ਅਤੇ ਉਹ ਕਦੇ ਡੋਲਦਾ ਨਹੀਂ ਹੈ। ਕਿਉਂਕਿ ਜੇ ਉਸਦੇ ਅੰਦਰ ਸੱਚ ਹੈ ਤਾਂ ਹੀ ਉਹਦੇ ਮਨ ਅਤੇ ਚਿੱਤ ਵਿੱਚ ਜਿਹੜਾ ਹੁਕਮ ਹੈ ਉਹਦੀ ਯਾਦ ਹੋ ਸਕਦੀ ਹੈ, ਉਹ ਜਾਂ ਹੁਕਮ ਵਿੱਚ ਚੱਲ ਸਕਦਾ ਹੈ। ਜਿਸ ਪ੍ਰਭ ਆਪਣਾ ਕਿਰਪਾ ਕਰੈ ਸੋ ਸੇਵਕ ਕਉ ਕਿਸ ਤੈ ਡਰੈ। ਹੁਣ ਇਸ ਪੰਕਤੀ ਵਿੱਚ ਵੀ ਪਹਿਲੀ ਪੰਕਤੀ ਦੀ ਪ੍ਰੋੜਤਾ ਕੀਤੀ ਗਈ ਕਿ ਜਿਹਦਾ ਮੂਲ ਹੈਗਾ ਉਹ ਆਪਣੇ ਸੇਵਕ 'ਤੇ ਕਿਰਪਾ ਕਰੇ। ਹੁਣ ਜਿਹੜਾ ਗੁਰ ਚੇਲੇ ਕੀ ਸੰਧੀ ਮਿਲਾਈ, ਜਾਂ ਆਪੇ ਗੁਰ ਚੇਲਾ ਹੈ ਆਪੇ ਗੁਣੀ ਨਿਧਾਨਾ। ਹੁਣ ਇਹ ਜਿਹੜੀ ਅਸ਼ਟਪਦੀ ਵਿੱਚ ਜਿਹੜਾ ਵਿਸਥਾਰ ਆ ਰਿਹਾ ਹੈ, ਉੱਥੇ ਜਿਹੜਾ ਮਨ ਅਤੇ ਚਿੱਤ, ਗੁਰੂ ਤਾਂ ਚੇਲਾ ਇੱਕੋ ਹੋ ਗਏ ਹਨ, ਭਾਵ ਦੋਨੇ ਇੱਕੋ ਹਨ। ਜਿਹੜਾ ਮੂਲ ਹੈਗਾ, ਹੁਣ ਉਹਦੇ 'ਤੇ ਜੇ ਉਹਨੇ ਆਪਣੇ ਮਨ ਨੂੰ ਵਸ ਕੀਤਾ ਹੈ, ਜਿਹੜਾ ਸੇਵਕ ਮਨ ਹੈ ਉਹ ਵਸ ਕੀਤਾ ਹੈਗਾ, ਅਤੇ ਜਦੋਂ ਵਸ ਕਰ ਲਿਆ ਅਤੇ ਉਹ ਵੀ ਸੱਚ ਦੇ ਨਾਲ ਹੁਕਮ ਵਿੱਚ ਚੱਲਣ ਲੱਗ ਗਿਆ। ਹੁਣ ਜਿਹੜਾ ਸੱਚ ਵਿੱਚ ਚੱਲਦਾ ਹੈ, ਜਿਹਦਾ ਮਨ ਸੱਚ ਵਿੱਚ ਚੱਲਦਾ, ਕਿਉਂਕਿ ਮਨ ਜੀਤੇ ਜਗ ਜੀਤ, ਜਿਹਨੇ ਮਨ ਨੂੰ ਜਿੱਤ ਲਿਆ ਹੈ ਉਹ ਸੇਵਕ ਹੈਗਾ। ਹੁਣ ਉਹ ਜਿਹੜਾ ਸੇਵਕ ਹੈ, ਉਹਦਾ ਜਿਹੜਾ ਮੂਲ ਹੈਗਾ ਉਹਦੇ 'ਤੇ ਕਿਰਪਾ ਕਰਦਾ ਹੈਗਾ। ਕਿਰਪਾ ਕੀ ਕੀਤੀ ਹੈ ਕਿ ਉਹਨੂੰ ਸੱਚ ਦਾ ਗਿਆਨ ਹੈ ਕਿ ਤੂੰ ਸਰੀਰ ਤਾਂ ਹੈ ਨਹੀਂ ਗਾ, ਕਿਉਂਕਿ ਜਿਹੜਾ ਡਰ ਹੈਗਾ ਉਹ ਸਰੀਰ ਦੀ ਮੌਤ ਦਾ ਹੀ ਹੋ ਸਕਦਾ ਹੈ ਜਾਂ ਸਰੀਰਕ ਦੁੱਖਾਂ ਤਕਲੀਫਾਂ ਦਾ ਹੋ ਸਕਦਾ ਹੈ। ਹੁਣ ਉਸ ਨੂੰ ਤਾਂ ਸਮਝ ਪੈ ਗਈ ਹੈ ਕਿ ਤੂੰ ਸਰੀਰ ਨਹੀਂ ਹੈਗਾ, ਕਿਉਂਕਿ ਉਸਦੇ ਪ੍ਰਭੂ ਨੇ ਉਹਨੂੰ ਸਮਝਾ ਦਿੱਤਾ ਹੈ। ਅਤੇ ਇਸ ਕਰਕੇ ਹੁਣ ਉਹ ਜਿਹੜਾ ਸੇਵਕ ਹੈਗਾ, ਜਿਹਦੇ ਅੰਦਰ ਸੱਚ ਹੈ ਅਤੇ ਬਾਹਰ ਵੀ ਸੱਚ ਹੈ, ਉਹ ਕਿਸੇ ਤੋਂ ਕਿੱਦਾਂ ਡਰ ਸਕਦਾ ਹੈ। ਜੈਸਾ ਸਾ ਤੈਸਾ ਦਿਸ਼ਟਾਇਆ ਆਪਣੇ ਕਾਰਜ ਮੈਂ ਆਪ ਸਮਾਇਆ। ਹੁਣ ਕਿਉਂਕਿ ਜਿਹੜਾ ਆਪਣੇ ਮਨ ਨੂੰ ਸਮਝਾਉਣ ਵਿੱਚ ਲੱਗਿਆ ਹੁੰਦਾ ਹੈ, ਕਿਉਂਕਿ ਅਸਲੀ ਕਾਰਜ ਤਾਂ ਇਹੀ ਹੈ, ਅਤੇ ਫਿਰ ਉਸ ਨੂੰ ਉਹ ਜਿੱਦਾਂ ਦਾ ਅਸਲੀ ਹੈਗਾ, ਜਿਹੜਾ ਉਹਦਾ ਮੂਲ ਜਿਹੋ ਜਿਹਾ ਹੈਗਾ, ਉਹਨੂੰ ਸਮਝ ਆ ਜਾਂਦੀ ਹੈ। ਜਿਵੇਂ ਕਿ ਗੁਰਬਾਣੀ ਦਾ ਬਚਨ ਹੈ, ਜੈਸਾ ਸਤਿਗੁਰ ਸੁਣੀਦਾ ਤੈਸੋ ਹੀ ਮੈਂ ਡੀਠ, ਕਿ ਜਿੱਦਾਂ ਦਾ ਸਤਿਗੁਰ ਪਹਿਲਾਂ ਤਾਂ ਸੁਣਿਆ ਹੀ ਹੁੰਦੀ ਕੋਈ ਗੱਲ, ਜਦੋਂ ਸੁਣਨ ਤੋਂ ਬਾਅਦ ਉਹਦੀ ਸਮਝ ਆ ਜਾਂਦੀ ਹੈ ਤਾਂ ਫਿਰ ਉਹਨੂੰ ਡਿੱਠਣਾ ਕਿਹਾ ਗਿਆ, ਜਾਂ ਡੀਠਾ ਹੈ ਜਾਂ ਸਮਾਇਆ ਹੈ। ਹੁਣ ਇਸ ਕਰਕੇ ਉਸ ਨੂੰ ਅਸਲ ਦੀ ਸਮਝ ਆ ਜਾਂਦੀ ਹੈ, ਕਿਉਂਕਿ ਭਰਮ ਕੇ ਪਰਦੇ ਸਤਿਗੁਰ ਖੋਲ੍ਹੇ। ਜਿਵੇਂ ਕਿ ਇੱਕ ਗੁਰਬਾਣੀ ਦਾ ਹੋਰ ਬਚਨ ਹੈ, ਵਿਖਮੋ ਵਿਖਮ ਅਖਾੜਾ ਗੁਰਮਿਲ ਜੀਤਾ ਰਾਮ, ਗੁਰਮਿਲ ਜੀਤਾ ਹਰ ਹਰ ਕੀਤਾ ਟੂਟੀ ਪੀਤਾ ਭਰਮ ਗੜਾ। ਕਿਉਂਕਿ ਜਿਹੜਾ ਭਰਮ ਦਾ ਇਹ ਗੜ੍ਹ ਹੈਗਾ, ਜਿਹੜਾ ਮਨ ਨੂੰ ਜਿਹੜਾ ਭਰਮ ਨੇ ਘੇਰਿਆ ਹੈ, ਜੋਤ ਨੂੰ ਭਰਮ ਨੇ ਘੇਰਿਆ ਹੋਇਆ। ਹੁਣ ਇਹ ਜਿਹੜੀ ਜੋਤ ਹੈ, ਜਿਵੇਂ ਜਿਵੇਂ ਗਿਆਨ ਲੈਂਦੀ ਹੈ ਤਾਂ ਇਹਦਾ ਜਿਹੜੇ ਪਰਦੇ ਆ ਅਗਿਆਨਤਾ ਦੇ, ਉਹ ਹਟਦੇ ਜਾਂਦੇ ਆ। ਜਿਵੇਂ ਜਿਵੇਂ ਹਟਦੇ ਆ ਫਿਰ ਇਹਨੂੰ ਸਮਝ ਆ ਜਾਂਦੀ ਹੈ। ਜਿਵੇਂ ਗੁਰਬਾਣੀ ਦੇ ਉਪਦੇਸ਼ ਨੂੰ ਜਦੋਂ ਇਹ ਸਮਝਦਾ ਹੈ, ਉਹਦੇ ਵਿੱਚੋਂ ਜਿਹੜਾ ਤੱਤ ਸਮਝ ਆਉਣ ਲੱਗ ਜਾਵੇ ਤਾਂ ਸਮਝ ਲਓ ਕਿ ਪਰਦੇ ਘਟ ਰਹੇ ਆ। ਅਤੇ ਜੇ ਤੱਤ ਦੀ ਸਮਝ ਨਹੀਂ ਆ ਰਹੀ ਤਾਂ ਇਹਦਾ ਮਤਲਬ ਪਰਦੇ ਵੱਧ ਰਹੇ ਹੈਗੇ, ਅਗਿਆਨਤਾ ਹੀ ਆਪਾਂ ਲੈ ਰਹੇ ਹਾਂ। ਜਿਹੜਾ ਗਿਆਨ ਆਪਾਂ ਪੜ੍ਹ ਸੁਣ ਰਹੇ ਆ ਉਹ ਪਰਦੇ ਲਾਉਣ ਵਾਲਾ ਨਹੀਂ, ਪਰਦੇ ਪਾਉਣ ਵਾਲਾ ਹੈ। ਇਸ ਕਰਕੇ ਹੁਣ ਇੱਥੇ ਜਦੋਂ ਪਰਦੇ ਲਿਥਦੇ ਹੈਗੇ ਆ, ਅਤੇ ਜਿਹੜਾ ਜਿੱਦਾਂ ਦਾ ਅਸਲੀ ਉਹਦਾ ਮੂਲ ਹੈਗਾ ਉਹ ਨਜ਼ਰ ਆ ਜਾਂਦਾ ਹੈ, ਭਾਵ ਜੋ ਸ਼ਬਦਾਂ ਦੇ ਵਿੱਚ ਗਿਆਨ ਪਾਇਆ ਹੈ ਉਹ ਨਜ਼ਰ ਆਉਣ ਲੱਗ ਜਾਂਦਾ ਹੈ ਕਿ ਸਤਿਗੁਰੂ ਜੀ ਇਹਦੇ ਵਿੱਚ ਕੀ ਕਿਹਾ ਹੈ। ਸੋਧਤ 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 ਸੀਜਿਆ ਗੁਰ ਪ੍ਰਸਾਦ ਤਤ ਸਭ ਬੂਝਿਆ। ਹੁਣ ਇੱਥੇ 3 ਵਾਰੀ ਸੋਧਤ ਆਇਆ ਹੈ। ਪਹਿਲੀ ਗੱਲ ਤਾਂ ਇਹ ਹੈ ਕਿ ਪਹਿਲਾਂ ਜਿਵੇਂ ਸੁਣੀਏ ਦੀਆਂ ਪੌੜੀਆਂ ਆਉਂਦੀਆਂ ਹਨ, ਫਿਰ ਮੰਨੇ ਦੀਆਂ ਆਉਂਦੀਆਂ ਹਨ, ਫਿਰ ਉਹ ਤੋਂ ਬਾਅਦ ਹੁੰਦਾ ਪੰਜ ਪ੍ਰਵਾਨ ਪੰਜ ਪ੍ਰਧਾਨ। ਹੁਣ ਸੁਣੀਏ, ਜੇ ਆਪਾਂ ਗੁਰਬਾਣੀ ਦਾ ਉਪਦੇਸ਼ ਚੰਗੀ ਤਰ੍ਹਾਂ ਸੁਣਿਆ ਦਾ ਤਾਂ ਹੀ ਸਫਲ ਹੁੰਦਾ ਜੇ ਆਪਾਂ ਨੂੰ ਉਹਦੀ ਸਮਝ ਆਈ ਹੈ। ਸਮਝ ਆਉਣ ਤੋਂ ਬਾਅਦ ਮੰਨਣਾ ਹੈਗਾ, ਮੰਨ ਕੇ ਉਹਦੇ ਜਿਹੜਾ ਸੁਣਿਆ ਉਹਦੇ ਅਨੁਸਾਰ ਮਨ ਨੂੰ ਚਲਾਉਣਾ ਹੈ। ਜਦੋਂ ਹੁਕਮ ਵਿੱਚ ਮਨ 'ਤੇ ਜਿਹੜਾ ਗੁਰਬਾਣੀ ਦਾ ਉਪਦੇਸ਼ ਲੱਦ ਕੇ ਜਾਂ ਉਹਦੇ ਅਨੁਸਾਰ ਚੱਲਦੇ ਹਾਂ ਤਾਂ ਫਿਰ ਇਹ ਪੰਜ ਪ੍ਰਵਾਨ ਪੰਜ ਪ੍ਰਧਾਨ ਬਣ ਜਾਂਦਾ ਹੈਗਾ। ਹੁਣ ਇਸ ਤਰ੍ਹਾਂ 3 ਸਟੇਜਾਂ ਜਿਹੜੀਆਂ ਹੈਗੀਆਂ, ਅਤੇ ਜਿਹੜੀ ਚੌਥੀ ਸਟੇਜ ਉਹ ਤੁਰੀਆ ਪੱਧੀ ਹੈਗੀ ਆ। ਹੁਣ ਇਸੇ ਤਰ੍ਹਾਂ 4 ਖੰਡ ਆਏ ਹੈਗੇ ਆ, ਅਤੇ 4 ਯੁੱਗ ਹੈਗੇ ਆ,
ਤੇ 4 ਅਵਸਥਾ ਹੈਗੀਆਂ ਤੇ 4 ਪਦਾਰਥ ਹੈਗੇ ਆ। ਹੁਣ ਇਹ ਜਿਹੜੀਆਂ 3 ਸਟੇਜਾਂ ਹੈਗੀਆਂ ਉਹ ਤ੍ਰਿਗੁਣ ਜਿਹੜੀ 3 ਗੁਣੀ ਮਾਇਆ ਦੇ ਵਿੱਚ ਹੈਗੀਆਂ। ਹੁਣ ਪਹਿਲਾਂ ਤਾਂ ਇਸ ਤਨ ਵਿੱਚ ਮਨ ਨੂੰ ਖੋਜਣਾ ਹੈਗਾ। ਜਦੋਂ ਮਨ ਨੂੰ ਖੋਜਾਂਗੇ ਤਾਂ ਫਿਰ ਮਨ ਦੀ ਜਿਹੜੀ ਗਿਆਨਤਾ ਦਾ ਪਤਾ ਲੱਗੂਗਾ। ਜਿਵੇਂ ਕਿ ਗੁਰਬਾਣੀ ਦਾ ਬਚਨ ਹੈ, ਨਾ ਤਨ ਤੋਏ ਨਾ ਮਨ ਤੋਏ, ਮਾਇਆ ਮੋਹ ਵਿਆਪਿਆ ਧੋ। ਜਦੋਂ ਮਨ ਦੀ ਖੋਜ ਕਰਦੇ ਹਾਂ ਤਾਂ ਪਤਾ ਲੱਗਦਾ ਕਿ ਮਨ ਜਿਹੜਾ ਹੈਗਾ ਅੰਦਰ ਜਿਹੜਾ ਮੂਲ ਆ ਉਹਦਾ ਹੀ ਧਿਆਨ ਹੈਗਾ। ਮਨ ਦੇ ਜਿਵੇਂ ਜਿਵੇਂ ਆਪਾਂ ਧੁੱਪ ਦੇ ਪਿੱਛੇ ਜਾਂਦੇ ਹੈਗੇ ਤਾਂ ਆਪਾਂ ਸੂਰਜ ਤੱਕ ਪਹੁੰਚ ਸਕਦੇ ਹਾਂ। ਜਿਵੇਂ ਜਿਵੇਂ ਆਪਾਂ ਮਨ ਦਾ ਪਿੱਛਾ ਕਰਦੇ ਤਾਂ ਆਪਾਂ ਅੰਦਰ ਜਿਹੜਾ ਤਨ ਅੰਦਰ ਚਿੱਤ ਜਿਹੜਾ ਉਹਦੇ ਤੱਕ ਪਹੁੰਚਦੇ ਹੈਗੇ। ਹੁਣ ਪਹਿਲਾਂ ਮਨ ਧੋਵੋ ਸ਼ਬਦ ਲਾਗੋ। ਮਨ ਨੂੰ ਜਿਹੜਾ ਸ਼ਬਦ ਦੇ ਨਾਲ ਧੋਤਾ ਹੈਗਾ। ਧੋਣਾ ਇਸ ਕਰਕੇ ਹੈਗਾ ਕਿਉਂਕਿ ਭਾਂਡਾ ਧੋਏ ਹੱਛਾ ਹੋਏ ਤੋ ਦੁੱਧੇ ਕੋ ਜਾਏ। ਜੇ ਭਾਂਡਾ ਸਾਫ਼ ਹੋਊਗਾ ਤਾਂ ਹੀ ਦੁੱਧ 'ਚ ਪਵਾ ਸਕਦੇ ਹਾਂ, ਗੁਰਬਾਣੀ ਦਾ ਉਪਦੇਸ਼। ਅਤੇ ਜੇ ਭਾਂਡਾ ਮਲੀਨ ਹੈ ਤਾਂ ਉਹਦੇ ਵਿੱਚ ਤਾਂ ਦੁੱਧ ਕੱਸ ਸਕਦਾ ਹੈਗਾ। ਜੇ ਅੰਦਰੋਂ ਗੰਦਾ ਤਾਂ ਗੰਦੇ ਭਾਂਡੇ ਵਿੱਚ ਆਪਾਂ ਦੁੱਧ ਪਾਉਂਦੇ ਨਹੀਂ ਹੈਗੇ। ਇਸੇ ਤਰ੍ਹਾਂ ਜਿਹੜਾ ਹਿਰਦਾ ਜੇ ਸ਼ੁੱਧ ਨਹੀਂ ਤਾਂ ਉਹਦੇ ਵਿੱਚ ਸੱਚ ਨਹੀਂ ਪਾਇਆ ਜਾ ਸਕਦਾ। ਅਤੇ ਇਸ ਤਰ੍ਹਾਂ ਫਿਰ ਜਦੋਂ ਮਨ ਵਿੱਚ ਪਹਿਲਾਂ ਜਾਤ ਮੈਂ ਜੋਤ ਜੋਤ ਮੈਂ ਜਾਤਾ, ਅਕਲ ਕਲਾ ਭਰਪੂਰ ਰਹਾ। ਹੁਣ ਸਰੀਰ ਵਿੱਚੋਂ ਪਹਿਲਾਂ ਮਨ ਖੋਜਣਾ, ਮਨ ਤੋਂ ਬਾਅਦ ਫਿਰ ਤਨ ਖੋਜਣਾ ਹੈਗਾ। ਜਦੋਂ ਮਨ ਅਤੇ ਤਨ, ਮਨ ਅਤੇ ਚਿੱਤ ਦੋਨੇ ਇੱਕ ਹੋ ਗਏ ਫਿਰ ਇੱਕ ਹੋ ਜਾਂਦਾ। ਫਿਰ ਇਹਦਾ ਜਿਹੜਾ ਅਸਲੀ ਕੰਮ ਸ਼ੁਰੂ ਹੁੰਦਾ ਹੈ। ਫਿਰ ਉੱਥੇ ਜਦੋਂ ਅਸ਼ਟ ਧਾਤ ਪਾਤਸ਼ਾਹ ਕੀ ਘੜੀਏ ਸ਼ਬਦ ਵਿਗਾਸ। ਹੁਣ ਜਿਹੜੀ ਅਸ਼ਟਵੀਂ ਅਸ਼ਟ ਧਾਤ ਕੀ ਕਾਇਆ ਤਾਂ ਮੈਂ ਅਕਲ ਮਹਾਨਿਧੀ ਰਾਇਆ। ਹੁਣ ਜਿਹੜਾ ਮਹਾਨਿਧੀ ਰਾਇਆ ਉਹ ਹਿਰਦੇ ਵਿੱਚ ਹੈਗਾ। ਜਦੋਂ ਇਹ ਮਨ ਚਿੱਤ ਇਕੱਠੇ ਹੋ ਜਾਂਦੇ ਆ ਤਾਂ ਇੱਕ ਬਣ ਜਾਂਦੇ ਹੈ ਤਾਂ ਇਹ ਫਿਰ ਅਸ਼ਟਵੀਂ ਅਸ਼ਟ ਧਾਤ ਕੀ ਕਾਇਆ ਬਣ ਜਾਂਦੀ ਹੈ। ਫਿਰ ਜਿਹੜਾ ਹੈਗਾ ਅਸ਼ਟ ਧਾਤ ਪਾਤਸ਼ਾਹ ਕੀ ਘੜੀਏ ਸ਼ਬਦ ਵਿਗਾਸ। ਕਹਿ ਲਓ ਕਿ ਹਿਰਦਾ ਹੈਗਾ ਉਹਦੇ ਵਿੱਚ ਜਿਹੜਾ ਮਹਾਨਿਧੀ ਰਾਇਆ ਜਿਹੜਾ ਮਹਾਂ ਖਜ਼ਾਨਾ ਹੈਗਾ ਉਹ ਹੈ ਨਾਮ ਦਾ। ਹੁਣ ਨਾਮ ਤਾਂ ਇਹਨੇ ਸੁਣ ਲਿਆ। ਗੂੰਗੇ ਗੁੜ ਖਾਈਏ ਪੁੱਛੇ ਤੋਂ ਕੋਈ ਕਿਆ ਕਹੀਏ। ਹੁਣ ਗੂੰਗੇ ਨੇ ਗੁੜ ਤਾਂ ਖਾ ਲਿਆ ਹੈ, ਭਾਵੇਂ ਨੂੰ ਸਮਝ ਤਾਂ ਆ ਗਈ ਹੈ। ਸ਼ਬਦ ਜਿਹੜੇ ਘੜਨੇ ਹੈ ਕਿ ਉਹਨਾਂ ਨੂੰ ਕਿਵੇਂ ਐਕਸਪਲੇਨ ਕੀਤਾ ਜਾਵੇ। ਜਿਵੇਂ ਭਗਤਾਂ ਨੇ ਗੁਰਬਾਣੀ ਰਚੀ ਹੈ। ਹੁਣ ਸਮਝਾਉਣ ਵਾਸਤੇ ਜਦੋਂ ਕੋਈ ਵੀ ਗਿਆਨ ਨੂੰ ਅੱਗੇ ਸਮਝਾਉਣਾ ਹੈ ਉਹਦੇ ਵਾਸਤੇ ਜਿਹੜੇ ਫਿਰ ਉਹ ਸ਼ਬਦ ਘੜਨੇ ਪੈਂਦੇ ਆ। ਇਸ ਤਰ੍ਹਾਂ ਜਦੋਂ ਕਹਿੰਦੇ ਸੋਧਤ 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 ਸੀਜਿਆ, ਗੁਰ ਪ੍ਰਸਾਦ ਤਤ ਸਭ ਬੁਝਿਆ। ਹੁਣ ਪਹਿਲਾਂ ਤਾਂ ਸੋਧਣਾ ਇਹ ਹੈ ਕਿ ਜਿਹੜਾ ਗੁਰਬਾਣੀ ਵਿੱਚ ਮਨ ਅਤੇ ਚਿੱਤ ਨੂੰ ਇਕੱਠੇ ਕਰਕੇ ਉਹਨੂੰ ਕਰ ਕਿਹਾ ਗਿਆ ਹੈਗਾ। ਇਵੇਂ ਨੈਣ ਜਿਹੜੇ ਅੰਦਰਲੀ ਜਿਹੜੀ ਸੁਣਨ ਸ਼ਕਤੀ ਹੈ ਜਾਂ ਦੇਖਣ ਸ਼ਕਤੀ, ਉਹ ਇੱਕੋ ਹੀ ਸ਼ਕਤੀ ਦੇ ਵਿੱਚ ਇਹ ਪੰਜੇ ਗਿਆਨ ਇੰਦਰੀਆਂ ਦਾ ਗਿਆਨ ਇਹਨਾਂ ਦੇ ਥਰੂ ਲੈਂਦੀ ਹੈ। ਉਹ ਜਿਹੜੀ ਸ਼ਕਤੀ ਉਹ ਆਤਮਾ ਹੈ, ਜੋਤ ਹੈ, ਧਿਆਨ ਹੈ। ਹੁਣ ਉਹਦੇ ਜਿਹੜੇ ਸ਼ਰਵਣ ਹੈਗੇ ਉਹ ਕੰਨ ਨਹੀਂ ਹੈਗੇ। ਇਹ ਸਰੀਰ ਦੇ ਕੰਨ ਹੈਗੇ। ਜਿਹੜੇ ਕੰਨ ਹੈਗੇ ਇਹਨਾਂ ਨੂੰ ਕੰਨ ਕਿਹਾ ਗਿਆ, ਇਹਨਾਂ ਦੇ ਹੱਥ ਕਿਹਾ ਗਿਆ, ਪੈਰ ਕਿਹਾ ਗਿਆ। ਹੁਣ ਜਿਹੜੀ ਅੰਦਰਲੀ ਸ਼ਕਤੀ ਹੈ ਉਹਨਾਂ ਨੂੰ ਕਰ ਕਿਹਾ ਗਿਆ ਹੈ, ਮਨ ਚਿੱਤ ਨੂੰ ਦੋਨਾਂ ਨੂੰ ਇੱਕ ਕਰਕੇ। ਫਿਰ ਉਹ ਅੰਦਰ ਸ਼ਰਵਣ ਕਿਹਾ ਗਿਆ ਹੈ, ਨੈਣ ਕਿਹਾ ਗਿਆ ਹੈ, ਨੇਤਰ ਕਿਹਾ ਗਿਆ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਵਿਦਿਆ ਸੋਧੇ ਤਤ ਲਹੇ। ਭਾਵ ਜਿਹੜੀ ਕਿਉਂਕਿ ਆਪਾਂ ਨੂੰ ਜਿਹੜਾ ਸੰਸਾਰ ਵਿੱਚੋਂ ਗਿਆਨ ਮਿਲਿਆ ਹੈ, ਜਿਵੇਂ ਕਿ ਗੁਰਬਾਣੀ ਦਾ ਬਚਨ ਹੈ, ਮਾਧਵ ਵਿਦਿਆ ਹਿਤ ਕੀਨ ਵਿਵੇਕ ਦੀਪ ਮਲੀਨ। ਕਿਉਂਕਿ ਜਿਹੜਾ ਕੁਛ ਵੀ ਆਪਾਂ ਨੂੰ ਗਿਆਨ ਬਾਹਰੋਂ ਮਿਲਿਆ ਹੈ, ਪ੍ਰਚਾਰਕਾਂ ਤੋਂ ਸੁਣਿਆ ਹੈ, ਉਹ ਸਾਰੇ ਅਰਥ ਇਹਨਾਂ ਨੇ ਸਰੀਰਾਂ 'ਤੇ ਲਾ ਦੇ ਦਿੱਤੇ ਆ। ਉਹਦੇ ਕਰਕੇ ਇਹ ਹੋਇਆ ਕਿ ਆਪਾਂ ਜਿਹੜੇ ਚਰਨੋਂ ਪੈਰਾਂ ਨੂੰ ਚਰਨ ਸਮਝ ਲਿਆ, ਜਿਹੜੇ ਕਾਰ ਆ ਉਹਨਾਂ ਨੂੰ ਹੱਥ ਸਮਝ ਲਿਆ, ਜਿਹੜੇ ਸ਼ਰਵਣ ਹੈ ਉਹਨਾਂ ਨੂੰ ਕੰਨ ਸਮਝ ਲਿਆ। ਇਸ ਤਰੀਕੇ ਨਾਲ ਜਿਹੜਾ ਅੰਤਰਮੁਖੀ ਧਿਆਨ ਸੀ, ਜਿਹੜਾ ਅੰਦਰ ਦੀਆਂ ਗੱਲਾਂ ਸੀ, ਜਿਹੜੀਆਂ ਗੁਰਬਾਣੀ ਵਿੱਚ ਤਾਂ ਆਤਮਾ ਅਤੇ ਪ੍ਰਾਤਮਾ ਦਾ ਗਿਆਨ ਹੈਗਾ, ਪਰ ਆਪਾਂ ਸਰੀਰ ਅਤੇ ਆਤਮਾ 'ਤੇ ਲਾ ਦਿੱਤੀਆਂ ਹੈਗੀਆਂ। ਪਰਮੇਸ਼ਰ ਜਿਹੜਾ ਹੈਗਾ, ਅਕਾਲ ਪੁਰਖ ਜਿਹੜਾ ਹੈਗਾ ਉਹ ਗਾਇਬ ਹੋ ਗਿਆ। ਇਸ ਕਰਕੇ ਜਿਵੇਂ ਜਿਵੇਂ ਆਪਾਂ ਗੁਰਬਾਣੀ ਨੂੰ ਸਮਝਦੇ ਹਾਂ ਤਾਂ ਉਹ ਇਹਨਾਂ ਚੀਜ਼ਾਂ ਦਾ ਗਿਆਨ ਹੁੰਦਾ ਹੈ। ਕਿਉਂਕਿ ਬਾਣੀ ਗੁਰੂ ਹੈ, ਬਾਣੀ ਗੁਰੂ ਹੈ। ਅਤੇ ਜੇ ਬਾਣੀ ਗੁਰੂ ਹੈ ਅਤੇ ਜਦੋਂ ਆਪਾਂ ਉਹਦੇ ਤੋਂ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉਹ ਸਮਝਾਉਂਦੀ ਵੀ ਹੈ। ਫਿਰ ਇਹਨਾਂ ਚੀਜ਼ਾਂ ਦੀ ਸਮਝ ਪੈਂਦੀ ਹੈ। ਇਸੇ ਤਰ੍ਹਾਂ ਆਇਆ ਪਵਿੱਤਰ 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 ਪਨੀਤ ਨਾਮ ਜਪੈ ਨਾਨਕ ਮਨ ਪ੍ਰੀਤ। ਹੁਣ ਉੱਥੇ ਵੀ ਤਿੰਨੇ ਆਏ ਆ ਪਹਿਲਾਂ। ਹੁਣ ਕਿਉਂਕਿ ਜਿਹੜਾ ਇਹ ਸਰੀਰ ਵਿੱਚ ਹੈਗਾ ਇਹਨੂੰ 3 ਲੋਕ ਦਾ ਗਿਆਨ ਦਿੱਤਾ ਗਿਆ ਹੈਗਾ। ਇਹ ਵੱਧ ਤੋਂ ਵੱਧ ਪਵਿੱਤਰ ਹੋ ਸਕਦਾ, ਪਨੀਤ ਨਹੀਂ ਹੋ ਸਕਦਾ। ਪਨੀਤ ਜਿਹੜਾ ਅੰਦਰ ਵਾਲਾ ਉਹ ਪਨੀਤ ਹੋ ਸਕਦਾ। ਸੁਣਤੇ ਪਨੀਤ ਕਹਤੇ ਪਵਿੱਤ। ਹੁਣ ਜਿਹੜਾ ਅੰਦਰੋਂ ਸੁਣਦਾ ਹੈ ਉਹ ਪਨੀਤ ਹੈਗਾ, ਪਰ ਜਦੋਂ ਬੋਲ ਕੇ ਦੱਸਦਾ ਹੈਗਾ ਮੋਰੇ ਜਿਹੜੇ ਸੁਣਨ ਵਾਲੇ ਹੈਗੇ ਆ ਅਤੇ ਉਹ ਆਪ ਵੀ ਜਿਹੜਾ ਹੈਗਾ ਉਹ ਵੱਧ ਤੋਂ ਵੱਧ ਪਵਿੱਤਰ ਹੋ ਸਕਦਾ ਹੈ। ਇਸੇ ਤਰ੍ਹਾਂ ਇਹ ਸੋਧਣਾ ਪੈਂਦਾ ਹੈ ਗੁਰਬਾਣੀ ਦਾ ਜੋ ਉਪਦੇਸ਼ ਹੈਗਾ
ਫਿਰ ਉਹਦੇ ਵਿੱਚੋਂ ਤੱਤ ਲੱਭਦਾ। ਇਸ ਤਰ੍ਹਾਂ ਗਿਆਨ ਦੀ ਕਿਰਪਾ ਦੇ ਨਾਲ ਇਹ ਜਿਹੜਾ ਤੱਤ ਹੈ ਸਾਰਾ ਕੁਝ ਬੁੱਝਿਆ ਜਾਂਦਾ ਹੈ। ਜਬ ਦੇਖੋ ਤਬ ਸਭ ਕਿਛ ਮੂਲ, ਨਾਨਕ ਸੋ ਸੂਖਮ ਸੋ ਹੀ ਸਥੂਲ। ਹੁਣ ਜਦੋਂ ਨਾਨਕ ਜੀ ਕਹਿੰਦੇ ਹਨ ਕਿ ਜਿਹੜਾ ਸੂਖਮ ਹੈ ਉਹ ਹੀ ਹੁਣ ਸਰੀਰ ਦੇ ਵਿੱਚ ਸਥੂਲ ਹੈ, ਅਤੇ ਜਦੋਂ ਅਸੀਂ ਇਹ ਕਹਿੰਦੇ ਦੇਖਦੇ ਹਾਂ ਤਾਂ ਸਾਰੇ ਪਾਸੇ ਜਿਹੜਾ ਸਾਰਿਆਂ ਦਾ ਮੂਲ ਉਹ ਸੱਚ ਹੀ ਹੈਗਾ। ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੈ, ਪੀਪੇ ਪ੍ਰਣਵੈ ਪਰਮ ਤੱਤ ਹੈ, ਸਤਿਗੁਰ ਹੋਏ ਲਿਖਾਵੈ। ਜਿਹੜੀ ਜੋਤ ਪਹਿਲਾਂ ਬ੍ਰਹਮ ਜਮਾ ਅੰਡ, ਜਿਹੜਾ ਬ੍ਰਹਮ ਉਹਦੇ ਵਿੱਚ ਜਿਹੜੀ ਅਗਿਆਨਤਾ ਸੀਗੀ, ਉਹ ਅਗਿਆਨਤਾ ਹੀ ਜਿਹੜੀ ਹੈਗੀ ਇਹ ਆਪਣੇ ਜੀਵਨ ਦਾ ਜਿਹੜਾ ਇਸ ਸਰੀਰ ਦਾ ਮੂਲ ਕਾਰਨ ਹੈਗਾ। ਜੇ ਬ੍ਰਹਮ ਵਿੱਚ ਅਗਿਆਨਤਾ ਹੈ ਤਾਂ ਇਹ ਜਨਮ ਹੋਇਆ ਹੈ। ਹੁਣ ਜਿਹੜਾ ਅਗਿਆਨ ਵਾਲਾ ਹਿੱਸਾ ਹੈਗਾ ਉਹ ਮਨ ਹੈ, ਪਰ ਜਿਹੜਾ ਸਾਹ ਲੈਂਦਾ ਅੰਦਰ ਚਿੱਤ ਹੈਗਾ ਉਹ ਬ੍ਰਹਮ ਹੈਗਾ। ਇਸ ਤਰ੍ਹਾਂ ਜਿਹੜਾ ਬ੍ਰਹਮ ਪਹਿਲਾਂ ਸਰੀਰ ਤੋਂ ਬਗੈਰ ਸੀ, ਉਸ ਟਾਈਮ ਬ੍ਰਹਮ ਅੰਡੇ ਵਿੱਚ ਸੀ, ਅਤੇ ਹੁਣ ਬ੍ਰਹਮ ਜਿਹੜਾ ਉਹ ਪਿੰਡੇ ਵਿੱਚ ਹੈਗਾ, ਸਰੀਰ ਵਿੱਚ ਹੈਗਾ। ਹਰੇਕ ਦਾ ਇਸੇ ਤਰ੍ਹਾਂ ਹੈ। ਉਹਦਾ ਜਿਹੜਾ ਮੂਲ ਹੈ ਬ੍ਰਹਮ ਹੈ, ਉਹ ਸਾਹ ਲੈਂਦਾ ਹੈ, ਅਤੇ ਉਹਦਾ ਜਿਹੜਾ ਮਨ ਹੈ ਜਾਂ ਧਿਆਨ ਕਹਿ ਲਓ, ਉਹ ਜਿਹੜੀ ਅਗਿਆਨਤਾ ਹੈ ਉਹ ਇਹ ਸਰੀਰ ਦੇ ਵਿੱਚ ਸਾਰਾ ਉਹਦੇ ਹੀ ਕਾਰਨ ਇਹ ਸਾਰਾ ਸਰੀਰ ਮਿਲਿਆ ਹੈ। ਉਹ ਜਿਹੜੀ ਅਗਿਆਨਤਾ ਹੈ ਉਹਨੂੰ ਹੀ ਹੁਣ ਜੋ ਕੁਛ ਆਪਾਂ ਬਾਹਰ ਦਿਖਦਾ ਹੈ ਉਹ ਦਿਖਾ ਰਿਹਾ ਹੈ। ਜੋ ਵੀ ਕਿਸੇ ਦੇ ਅੰਦਰ ਜਿੰਨੀ ਵੀ ਅਗਿਆਨਤਾ ਹੈ ਉਹਦਾ ਸਰੂਪ ਜਿਹੜਾ ਸਾਹਮਣੇ ਹੈਗਾ ਇਹ ਸਰੀਰ ਜਿਹੜਾ ਹੈਗਾ। ਜਿਵੇਂ ਜਿਵੇਂ ਇਹ ਅਗਿਆਨਤਾ ਨੂੰ ਛੱਡੇਗਾ, ਅਤੇ ਇਹਦੀ ਜਿਹੜੀ ਅਗਿਆਨਤਾ ਛੱਡਣੀ ਕਿਵੇਂ ਹੈ, ਗੁਰਬਾਣੀ ਦਾ ਉਪਦੇਸ਼ ਸੁਣ ਕੇ ਮੰਨ ਕੇ ਉਹ 'ਤੇ ਚੱਲ ਗਏ। ਜਿਵੇਂ ਜਿਵੇਂ ਚੱਲੇਗਾ ਤਾਂ ਇਹਦੀ ਜਿਹੜੀ ਅਗਿਆਨਤਾ ਇਹ ਘਟਦੀ ਜਾਂਦੀ ਹੈ, ਅਤੇ ਇਹ ਜਿਹੜਾ ਸੱਚ ਸਰੂਪ ਬਣਦਾ ਜਾਂਦਾ ਹੈ। ਜਿਵੇਂ ਕਿ ਗੁਰਬਾਣੀ ਦਾ ਬਚਨ ਹੈ, ਬੋਲੇ ਭਰਤਰੀ ਸਤ ਸਰੂਪ ਪਰਮ ਤੰਤ ਮੈਂ ਰੇਖ ਨਾ ਰੂਪ। ਹੁਣ ਜਿਹੜਾ ਪਰਮ ਤੱਤ ਹੈ ਉਹ ਸੂਖਮ ਹੈਗਾ, ਅਤੇ ਉਹਨੇ ਅੱਗੇ ਹੁਣ ਇਹ ਜਿਹੜਾ ਸੂਖਮ ਤੋਂ ਗਾਹਾਂ ਇਹ ਜਿਹੜਾ ਸਰੀਰ ਧਾਰਨ ਕੀਤਾ ਹੋਇਆ, ਉਹਦਾ ਮਨ ਜਿਹੜਾ ਹੈਗਾ ਉਹਨੇ ਇਹ ਸਰੀਰ ਧਾਰਨ ਕੀਤਾ, ਇਹ ਅਸਥੂਲ ਹੈਗਾ, ਦਿਸਦਾ ਹੈਗਾ। ਜਿਹੜਾ ਇੱਕ ਗੁਪਤ ਦੇਹੀ ਹੈ, ਇੱਕ ਦਿਸਣ ਵਾਲੀ ਦੇਹੀ ਹੈ। ਜਿਹੜਾ ਦਿਸਣ ਵਾਲੀ ਦੇਹੀ ਹੈ ਸਰੀਰ ਹੈਗਾ, ਜਿਹੜਾ ਅੰਦਰ ਗਿਆਨ ਹੈ, ਜੋਤ ਹੈ, ਧਿਆਨ ਹੈ, ਉਹ ਸੂਖਮ ਦੇਹੀ ਹੈਗੀ। ਇਸ ਤਰ੍ਹਾਂ ਜਿਹਨੂੰ ਤਾਂ ਗਿਆਨ ਹੈਗਾ, ਨਾਨਕ ਜੀ ਕਹਿੰਦੇ ਹੈਗੇ ਕਿ ਮੈਨੂੰ ਇਹ ਵੀ ਦਿਖਦਾ ਹੈ ਕਿ ਜਿਹੜਾ ਸੂਖਮ ਹੈ ਉਹ ਹੀ ਸਥੂਲ ਹੈਗਾ। ਜਿਹੜੀ ਜੋਤ ਹੈ ਉਹਦਾ ਹੀ ਇਹ ਸਰੀਰ ਹੈਗਾ। ਸਰੀਰ ਇਸ ਕਰਕੇ ਜਿਹੜੀ ਅਗਿਆਨਤਾ ਸੀ, ਅਗਿਆਨਤਾ ਨੂੰ ਦੂਰ ਕਰਨ ਲਈ ਗਿਆਨ ਇੰਦਰੀ ਮਿਲੇ ਹਨ। ਇਹਨਾਂ ਗਿਆਨ ਇੰਦਰੀਆਂ ਦੀ ਯੂਜ਼ ਕਰਕੇ, ਗਿਆਨ ਇੰਦਰੀਆਂ ਨੂੰ ਇਸਤੇਮਾਲ ਕਰਕੇ ਇਹਨੇ ਆਪਣੇ ਆਪ ਇਹਦੀ ਖੋਜ ਕਰਨੀ ਹੈ। ਜਿਵੇਂ ਕਿ ਗੁਰਬਾਣੀ ਦਾ ਵਚਨ ਹੈ, ਖੋਜਤ ਖੋਜਤ ਅੰਮ੍ਰਿਤ ਪੀਆ, ਖਿਮਾ ਗਹੀ ਮਨ ਸਤਿਗੁਰ ਦੀਆ, ਖਰਾ ਖਰਾ ਆਖੇ ਸਭ ਕੋਈ, ਖਰਾ ਰਤਨ ਜੁਗ ਚਾਰੇ ਹੋਈ। ਹੁਣ ਜਿਵੇਂ ਜਿਵੇਂ ਆਪਾਂ ਗੁਰਬਾਣੀ ਦੀ ਖੋਜ ਕਰਾਂਗੇ, ਉਹਦੇ ਵਿੱਚੋਂ ਅੰਮ੍ਰਿਤ ਪੀਣਾ, ਉਹਦੇ ਵਿੱਚ ਜਿਹੜੀ ਸੱਚ ਦੀ ਸਮਝ ਆਉਣੀ, ਉਹਨੂੰ ਅੰਮ੍ਰਿਤ ਪੀਣਾ ਕਹਿੰਦੇ ਹਨ। ਫਿਰ ਕਹਿੰਦੇ ਖਿਮਾ ਗਹੀ ਮਨ ਸਤਿਗੁਰ ਦੀ ਹੈ। ਜਿਹੜਾ ਮਨ ਹੈਗਾ, ਮਨ ਵਿੱਚ ਸਤਿਗੁਰ ਕੇ ਪਾਸ ਤੇ ਸੇਵਕੇ ਕਾਰਜ ਰਾਸ। ਜਿਹੜਾ ਸੱਚ ਦੇ ਅੱਗੇ ਆਪਣੇ ਮਨ ਨੂੰ ਵੇਚਣ ਦਾ ਮਤਲਬ ਹੈਗਾ ਸੱਚ ਦੇ ਅਨੁਸਾਰ ਮਨ ਨੂੰ ਚਲਾਉਣਾ। ਮਨ ਵੇਚੇ ਸਤਿਗੁਰ ਕੇ ਪਾਸ, ਜਿਹੜਾ ਸੱਚ ਦੇ ਅਨੁਸਾਰ, ਹੁਕਮ ਦੇ ਅਨੁਸਾਰ ਆਪਣੇ ਮਨ ਨੂੰ ਚਲਾਉਂਦਾ ਹੈ, ਉਸ ਸੇਵਕ ਦੇ ਕਾਰਜ ਰਾਸ। ਕਾਰਜ ਰਾਸ ਕੀ ਹੋਣੇ ਹੈ ਕਿ ਗੁਰਬਾਣੀ ਦਾ ਜਿਹੜਾ ਉਪਦੇਸ਼ ਹੈ ਉਹਦੀ ਸਮਝ ਆਉਣੀ ਸ਼ੁਰੂ ਹੋ ਜਾਣੀ ਹੈ। ਫਿਰ ਕਹਿੰਦੇ ਖਰਾ ਖਰਾ ਆਖੇ ਸਭ ਕੋਈ, ਫਿਰ ਉਹ ਖਰਾ ਬਣ ਜਾਂਦਾ ਹੈ, ਉਹ ਰਤਨ ਬਣ ਜਾਂਦਾ ਹੈ। ਫਿਰ ਉਹ ਚਾਰਾਂ ਯੁੱਗਾਂ ਵਿੱਚ, ਭਾਵ ਇੱਥੇ ਵੀ ਅਤੇ ਉੱਥੇ ਵੀ। ਇੱਥੇ ਦਾ ਮਤਲਬ ਇਹ ਜਿਵੇਂ ਕਿ ਸੰਸਾਰ ਵਿੱਚ 3 ਲੋਕ ਹੈਗੇ ਆ, ਅਤੇ ਉੱਥੇ ਦਾ ਮਤਲਬ ਹੈਗਾ ਜਿਹੜੇ ਤਿੰਨੇ ਲੋਕ ਆਪਣਾ ਧਿਆਨ ਜੋ 2 ਤ੍ਰਿਕੂਟੀ ਵਿੱਚ, ਇਹ 3 ਲੋਕ ਇਹਦੇ ਵਿੱਚ ਤਿੰਨਾਂ ਦਾ ਗਿਆਨ ਹੈਗਾ। ਜਿਹੜਾ ਚੌਥਾ ਲੋਕ ਹੈਗਾ ਉਹ ਹਿਰਦਾ ਹੈਗਾ, ਅਤੇ ਫਿਰ ਇਹ ਉੱਥੇ ਵੀ ਖਰਾ ਹੈਗਾ। ਤ੍ਰਿਕੂਟੀ 'ਚ ਵੀ ਇਹਨੂੰ ਮਾਇਆ ਦਾ ਵੀ ਗਿਆਨ ਹੈ ਅਤੇ ਸੱਚ ਦਾ ਵੀ ਗਿਆਨ ਹੈ। ਅਜੇ ਸਰੀਰ ਵਿੱਚ ਹੋਣ ਕਰਕੇ ਸਾਰਾ ਗਿਆਨ ਨਹੀਂ ਹੈ, ਪਰ ਇੱਥੇ ਸਿਰਫ ਇਹਨੂੰ ਇੰਨਾ ਹੀ ਗਿਆਨ ਦਿੱਤਾ ਗਿਆ ਕਿ ਇਹ ਸੰਸਾਰ 'ਚੋਂ ਜੇ ਨਿਕਲਣਾ ਹੈਗਾ ਤਾਂ ਹੁਕਮ ਦੇ ਲੜ ਲੱਗ ਜਾ। ਹੁਕਮ ਦੇ ਲੜ ਲੱਗ ਜਾਏਗਾ ਤਾਂ ਸੁਖ ਸਾਗਰ ਵਿੱਚ ਪਹੁੰਚ ਸਕਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਚਨ ਹੈ, ਭਾਵ ਸਾਗਰ ਸੁਖ ਸਾਗਰ ਮਾਹੇ। ਇਹ ਜਿਹੜਾ ਭਾਵ ਸਾਗਰ ਹੈ ਛੋਟੀ ਜਿਹੀ ਜਗ੍ਹਾ ਹੈ, ਬਹੁਤੀ ਵੱਡੀ ਨਹੀਂ ਹੈਗੀ। ਅਗਿਆਨ ਜ਼ਿਆਦਾ ਵੱਡਾ ਨਹੀਂ ਹੈ, ਸੱਚ ਤਾਂ ਸਾਰਾ ਪਸਾਰਾ ਸਰਵਵਿਆਪੀ ਹੈ। ਇਸ ਕਰਕੇ ਜਿੱਧਰ ਵੀ ਕਹਿੰਦੇ ਅਸੀਂ ਦੇਖਦੇ ਹਾਂ, ਸਾਰਿਆਂ ਦੇ ਵਿੱਚ ਸੱਚ ਹੀ ਹੈ। ਜਿਵੇਂ ਕਿ 10ਵੇਂ ਗ੍ਰੰਥ ਵਿੱਚ ਵੀ ਵਚਨ ਹੁੰਦਾ ਹੈ, ਜਮੀ ਜਮਾ ਕੇ ਵਿਖੇ ਸਮਸਤ ਏਕ ਜੋਤ ਹੈ, ਨਾ ਘਾਟ ਹੈ ਨਾ ਵਾੜ ਹੈ, ਨਾ ਵਾੜ ਘਾਟ ਹੋਤ ਹੈ। ਇਹ ਡਿਫਰੈਂਟ ਗੱਲ ਹੈ ਕਿ ਕੋਈ ਥੋੜ੍ਹਾ ਸੁੱਤਾ, ਕੋਈ ਜ਼ਿਆਦਾ ਸੁੱਤਾ ਹੈ। ਪਰ ਜਿਵੇਂ ਜਿਵੇਂ ਸੱਚ ਨੂੰ ਸਮਝੇਗਾ ਅਤੇ ਉਸ ਨੂੰ ਇਸ ਦੀ ਸਮਝ ਆਉਣੀ ਸ਼ੁਰੂ ਹੋ ਜਾਏਗੀ, ਅਤੇ ਉਹ ਵੀ ਆਪਣੇ ਨਿੱਜ ਘਰ ਵਿੱਚ ਵਾਸਾ ਕਰ ਸਕਦਾ ਹੈ।
ਨੈ ਕਿਛ ਜਨਮੇ ਨੈ ਕਿਛ ਮਰੇ, ਆਪਨ ਚਲਤ ਆਪ ਹੀ ਕਰੇ। ਹੁਣ ਇਸ ਪੰਕਤੀ ਵਿੱਚ ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਨਾ ਕੁਛ ਜੰਮਦਾ ਹੈ ਅਤੇ ਨਾ ਕੁਛ ਮਰਦਾ ਹੈ, ਇਹ ਆਪਨ ਚਲ ਤੇ ਆਪ ਹੀ ਕਰੇ। ਜਿਹੜਾ ਆਪਣਾ ਮੂਲ ਹੈ ਉਹਦਾ ਇਹ ਖੇਲ ਹੈ, ਉਹਦਾ ਇਹ ਚਲਤ ਹੈ ਅਤੇ ਉਹ ਕਰ ਰਿਹਾ ਹੈ। ਹੁਣ ਜੰਮਦਾ ਮਰਦਾ ਕੀ ਹੈਗਾ? ਅਸਲ ਵਿੱਚ ਜਿਹੜਾ ਜੋਤ ਹੈ ਜਾਂ ਆਪਣਾ ਜਿਹੜਾ ਚਿੱਤ ਹੈਗਾ, ਚਿੱਤ ਅਚੇਤ ਚਿੰਤਾ ਬੱਧਾ ਆਵੇ ਜਾਵੇ। ਹੁਣ ਚਿੱਤ ਵਿੱਚ ਚਿੰਤਾ ਹੈਗੀ ਹੈ। ਚਿੰਤਾ ਇਸ ਕਰਕੇ ਕਹਿੰਦੇ ਚਿੰਤਾ ਤਾਂ ਕੀ ਕੀਜੀਏ ਜੋ ਅਨਹੋਣੀ ਹੋਏ, ਇਹ ਮਾਰਗ ਸੰਸਾਰ ਕੋ ਨਾਨਕ ਸਥਿਰ ਨਹੀਂ ਕੋਈ। ਪਰ ਉਹਦੇ ਕੋਲ ਗਿਆਨ ਘੱਟ ਹੋਣ ਕਰਕੇ, ਅਗਿਆਨਤਾ ਹੋਣ ਕਰਕੇ ਉਹ ਸਮਝਦਾ ਹੈਗਾ ਕਿ ਮੈਂ ਸਰੀਰ ਹੈ ਅਤੇ ਸਰੀਰ ਹੀ ਜੰਮਦਾ ਅਤੇ ਮਰਦਾ ਹੈਗਾ। ਇਸੇ ਤਰ੍ਹਾਂ ਗੁਰਬਾਣੀ ਦਾ ਇੱਕ ਹੋਰ ਬਚਨ ਵੀ ਹੈ, ਜਨਮ ਮਰਨ ਕਾ ਭਰਮ ਗਿਆ, ਗੋਬਿੰਦ ਲਿਵ ਲਾਗੀ, ਜੀਵਤ ਸੁਨ ਸਮਾਨਿਆ ਗੁਰ ਸਾਖੀ ਜਾਗੀ। ਕਹਿੰਦੇ ਜਦੋਂ ਗੋਬਿੰਦ ਨਾਲ ਲਿਵ ਲੱਗੀ ਆ, ਜਦੋਂ ਸੱਚ ਦੇ ਗਿਆਨ ਦੀ ਸਮਝ ਆਈ ਹੈ ਅਤੇ ਪਤਾ ਲੱਗਿਆ ਕਿ ਜਨਮ ਮਰਨ ਦਾ ਭਰਮ ਹੀ ਸੀ, ਕਿਉਂਕਿ ਆਤਮਾ ਤਾਂ ਮਰਦੀ ਨਹੀਂ ਹੈ, ਪਰ ਇਹ ਸਮਝਦਾ ਹੈ ਕਿ ਮਰਦਾ ਹੈਗਾ, ਮਰਦਾ ਸਰੀਰ ਹੈਗਾ। ਇਸ ਕਰਕੇ ਜਿਵੇਂ ਜਿਵੇਂ ਇਹਨੂੰ ਸਮਝ ਆਈ ਹੈ, ਫਿਰ ਇਹਨੂੰ ਪਤਾ ਲੱਗਿਆ ਜਿਹੜੀ ਮਰਦੀ ਹੈ, ਜਿੱਦਾਂ ਹੁਣ ਆਪਣੇ ਵਿੱਚ ਅਗਿਆਨਤਾ ਹੈ, ਜਦੋਂ ਆਪਾਂ ਨੂੰ ਸੱਚ ਦੀ ਸਮਝ ਆ ਜਾਂਦੀ ਆਪਾਂ ਅਗਿਆਨਤਾ ਛੱਡ ਦਿੰਦੇ ਹਾਂ। ਉਹ ਅਗਿਆਨਤਾ ਛੱਡਣ ਨੂੰ ਮੁਕਤ ਹੋਣਾ ਵੀ ਕਿਹਾ ਹੈਗਾ ਅਤੇ ਮਰਨਾ ਵੀ ਕਹਿ ਦਿੱਤਾ ਹੈਗਾ। ਇਸ ਕਰਕੇ ਗੁਰਬਾਣੀ ਵਿੱਚ ਸ਼ਬਦ ਭੇਦ ਹੈ। ਇਸ ਤਰ੍ਹਾਂ ਇਹ ਜਿਹੜਾ ਸਿਸਟਮ ਹੈਗਾ, ਇਹਦੇ ਵਿੱਚ ਜਿਹੜਾ ਨਾ ਕੁਛ ਮਰਦਾ ਅਤੇ ਨਾ ਕੁਛ ਜੰਮਦਾ ਹੈਗਾ। ਇਹ ਸਿਰਫ ਜਿਹੜਾ ਹੈਗਾ, ਜਿਵੇਂ ਕਿ ਗੁਰਬਾਣੀ ਦਾ ਇੱਕ ਹੋਰ ਵਚਨ ਹੈ, ਪੱਪਾ ਪਾਤਸ਼ਾਹ ਪਰਮੇਸ਼ਰ ਵੇਖਣ ਨੂੰ ਪ੍ਰਪੰਚ ਗਿਆ। ਇਹ ਪਰਮੇਸ਼ਰ ਦਾ ਇਹ ਚਲਤ ਹੈ, ਖੇਲ ਹੈ। ਖੇਲ ਨੂੰ ਚਲਾਉਣ ਦੇ ਲਈ ਪਾਪ ਪੁੰਨ ਦੋਨੋਂ ਭਾਈ, ਦੋਨੋਂ ਮਿਲ ਕੇ ਸਿਸ਼ਟ ਪਾਈ। ਇਸ ਕਰਕੇ ਜਿਹੜਾ ਭਰਮ ਦੇ ਵਿੱਚ ਹੀ ਆਪਾਂ ਸਾਰਾ ਕੁਛ ਸਮਝਦੇ ਹੈਗੇ, ਪਰ ਅਸਲੀਅਤ ਵਿੱਚ ਜਿਹੜਾ ਹੈਗਾ ਨਾ ਕੁਛ ਮਰਦਾ ਅਤੇ ਨਾ ਕੁਛ ਜੰਮਦਾ ਹੈ। ਆਵਣ ਜਾਵਣ ਦ੍ਰਿਸ਼ਟ ਅਣਦ੍ਰਿਸ਼ਟ, ਆਗਿਆਕਾਰੀ ਧਾਰੀ ਸਭ ਸ੍ਰਿਸ਼ਟ। ਕਹਿੰਦੇ ਨਾ ਕੁਛ ਆਉਂਦਾ ਅਤੇ ਨਾ ਕੁਛ ਜਾਂਦਾ ਹੈ। ਜਿਵੇਂ ਕਿ ਗੁਰਬਾਣੀ ਦਾ ਇੱਕ ਹੋਰ ਵਚਨ ਵੀ ਆਉਂਦਾ ਹੈ, ਕਹਿੰਦੇ ਨਾ ਕਿਛ ਆਵਤ ਨਾ ਕਿਛ ਜਾਵਤ, ਸਭ ਖੇਲ ਕੀਓ ਹਰ ਰਾਇਓ। ਵੀ ਨਾ ਕੁਛ ਆਉਂਦਾ ਹੈ ਨਾ ਕੁਛ ਜਾਂਦਾ ਹੈ, ਸਾਰਾ ਖੇਲ ਹੈ। ਇਹ ਹੁਕਮ ਨੇ ਜਿਹੜਾ ਖੇਲ ਕੀਤਾ ਹੋਇਆ ਹੈ। ਜਾਂ ਇੱਕ ਹੋਰ ਵਚਨ ਵੀ ਆਉਂਦਾ ਹੈ, ਨਾ ਕਿਛ ਆਇਬੋ ਨਾ ਕਿਛ ਜਾਇਬੋ, ਰਾਮ ਕੀ ਦੁਹਾਈ। ਕਹਿੰਦੇ ਅਸੀਂ ਸੱਚ ਦੀ ਦੁਹਾਈ ਦੇ ਕੇ ਕਹਿੰਦੇ ਹਾਂ, ਪੁਕਾਰ ਕੇ ਕਹਿੰਦੇ ਆ ਕਿ ਨਾ ਕੁਛ ਆਉਂਦਾ ਅਤੇ ਨਾ ਕੁਛ ਜਾਂਦਾ ਹੈ। ਇਹ ਸਿਰਫ ਜਿਹੜਾ ਹੈਗਾ ਖੇਲ ਹੈਗਾ। ਭਰਮ ਦੇ ਕਰਕੇ ਆਪਾਂ ਕੁਛ ਚੀਜ਼ਾਂ ਮੰਨਦੇ ਹਾਂ ਪਰ ਹੁੰਦੀਆਂ ਨਹੀਂ ਹੈਗੀਆਂ। ਜਿਵੇਂ ਜਿਵੇਂ ਸਮਝ ਆਉਂਦੀ ਹੈ, ਫਿਰ ਉਹਨੂੰ ਜਦੋਂ ਆਪਾਂ ਨੂੰ ਸਮਝ ਲੱਗ, ਜਿਵੇਂ ਕੋਈ ਬੱਚੇ ਨੂੰ ਬਾਤ ਪਾਉਂਦਾ ਹੈ ਅਤੇ ਬੱਚਾ ਉਹ ਬਾਤ ਬੁੱਝ ਲੈਂਦਾ, ਫਿਰ ਜਿਹੜਾ ਸੱਚ ਹੈ ਉਹ ਕਹਿੰਦਾ ਮੈਂ ਤੈਨੂੰ ਲੱਭ ਲਿਆ, ਹੁਣ ਤੂੰ ਬਾਹਰ ਆ ਜਾ। ਇਵੇਂ ਜਿਹੜਾ ਹੈਗਾ ਹੁਕਮ ਨੂੰ ਜਦੋਂ ਹੁਕਮ ਬੂਝ ਪਰਮ ਪਦ ਪਾਈ, ਇਹ ਜਿਹੜਾ ਮੂਲ ਹੈ, ਜੀਵ ਆਤਮਾ ਜਿਹੜੀ ਹੈਗੀ ਆਪਣੇ ਸੱਚ ਨੂੰ ਮੂਲ ਨੂੰ ਬੁੱਝ ਲੈਂਦੀ ਹੈ, ਤਾਂ ਫਿਰ ਇਹਨੂੰ ਸਮਝ ਪੈਂਦੀ ਹੈ ਕਿ ਨਾ ਕੁਛ ਆਉਂਦਾ ਨਾ ਕੁਛ ਜਾਂਦਾ ਹੈਗਾ। ਕਿਉਂਕਿ ਜਿਹੜਾ ਇਹ ਆਪਣਾ ਮੂਲ ਆ, ਉਹਦੇ ਅੰਦਰ ਜਿਹੜੀ ਇੱਛਾ ਹੈਗੀ ਹੈ, ਕਿਸੇ ਵੀ ਤਰ੍ਹਾਂ ਦੀ ਜਿਹੜੀ ਇੱਛਾ ਹੈਗੀ, ਮਾਇਆ ਦੀ ਇੱਛਾ ਹੈਗੀ, ਉਹਦੇ ਜਨਮ ਦਾ ਕਾਰਨ ਹੈਗੀ ਹੈ। ਪਹਿਲਾਂ ਤਾਂ ਭਰਮ ਜਨਮ ਦਾ ਕਾਰਨ ਹੈ, ਪਰ ਭਰਮ ਕਰਕੇ ਹੀ ਫਿਰ ਉਹਨੂੰ ਮਾਇਆ ਚੰਗੀ ਲੱਗਦੀ ਹੈ। ਉਹਦੇ ਕਰਕੇ ਇਹ ਮਾਇਆ ਵਿੱਚ ਵਾਸ਼ਨਾ ਦੇ ਕਰਕੇ, ਕਹਿੰਦੇ ਜਿੱਦਾਂ ਦੀ ਕਿਸੇ ਦੀ ਵਾਸ਼ਨਾ ਹੁੰਦੀ ਉੱਦਾਂ ਦਾ ਉਹਦਾ ਜਨਮ ਹੁੰਦਾ ਹੈਗਾ। ਇਸ ਕਰਕੇ ਵਾਸ਼ਨਾ ਦੇ ਕਰਕੇ ਇਹ ਇੱਥੇ ਸਿਸਟਮ ਦੇ ਵਿੱਚ ਜਿਹੜਾ ਹੈਗਾ ਆਪਣਾ ਸੱਚ ਦਾ ਹੀ ਧਿਆਨ ਹੈਗਾ, ਪ੍ਰਭ ਦਾ ਹੀ, ਹਰ ਜੀਓ ਗੁਫਾ ਅੰਦਰ ਰੱਖ ਕੇ ਬਾਜਾ ਪੜਨ ਬਜਾਇਆ ਹਰ ਦਾ ਜਿਹੜਾ ਧਿਆਨ ਹੈਗਾ ਉਹ ਤਿਰਕੁਟੀ ਵਿੱਚ ਜਾਂਦਾ ਹੈਗਾ, ਅਤੇ ਉਹਦੇ ਕਰਕੇ ਆ ਸਾਰਾ ਸੰਸਾਰ ਜਿਹੜਾ ਸਿਸਟਮ ਚੱਲ ਰਿਹਾ ਹੈ। ਜਿਵੇਂ ਕਿ ਗੁਰਬਾਣੀ ਦਾ ਬਚਨ ਹੈ, ਇਹ ਵਿਸ਼ਵ ਸੰਸਾਰ ਤੁਮ ਦੇਖਦੇ, ਇਹੋ ਹਰ ਕਾ ਰੂਪ ਹੈ, ਹਰ ਰੂਪ ਨਦਰੀ ਹੈ। ਇਹ ਸਾਰਾ ਸੱਚ ਦਾ ਹੀ ਸਰੂਪ ਹੈਗਾ, ਅਤੇ ਇਹਦੇ ਵਿੱਚ ਜਿਹੜਾ ਹੈਗਾ ਜਿਹਨੂੰ ਗਿਆਨ ਹੋ ਜਾਂਦਾ ਉਹਨੂੰ ਖੇਲ ਨਜ਼ਰ ਆਉਣ ਲੱਗ ਜਾਂਦਾ ਹੈ, ਪਰ ਜਿੰਨਾ ਚਿਰ ਗਿਆਨ ਨਹੀਂ ਹੁੰਦਾ ਉਨਾ ਚਿਰ ਉਹ ਇਹਦੇ ਵਿੱਚ ਖੇਡਦਾ ਹੈ। ਇਸ ਕਰਕੇ ਜਿਹੜਾ ਆਵਣ ਜਾਵਣ ਦ੍ਰਿਸ਼ਟ ਅਣਦ੍ਰਿਸ਼ਟ ਹੀ ਹੈ, ਕਿਉਂਕਿ ਜਿੰਨਾ ਚਿਰ ਇਹ ਜੋਤ ਕੋਲ ਸਰੀਰ ਹੈ ਤਾਂ ਦਿਸਦਾ ਹੈ, ਪਰ ਜਦੋਂ ਸਰੀਰ ਵਿੱਚੋਂ ਜੋਤ ਆਤਮਾ ਨਿਕਲ ਜਾਂਦੀ ਹੈ ਅਤੇ ਸਰੀਰ ਮਿੱਟੀ ਹੋ ਜਾਂਦਾ, ਅਤੇ ਫਿਰ ਉਹ ਆਪਾਂ ਨੂੰ ਦਿਸਦੀ ਨਹੀਂ ਹੈਗੀ, ਭਾਵੇਂ ਆਪਣੇ ਕੋਲ ਹੀ ਹੋਵੇ, ਕਿਉਂਕਿ ਉਹ ਦੇਖਣ ਵਾਲੀ ਚੀਜ਼ ਨਹੀਂ ਹੈਗੀ। ਅਤੇ ਇਸ ਕਰਕੇ ਆਪਾਂ ਨੂੰ ਲੱਗਦਾ ਕਿ ਉਹ ਅਣਦ੍ਰਿਸ਼ਟ ਹੋ ਗਈ, ਸਾਡੀ ਦ੍ਰਿਸ਼ਟੀ ਤੋਂ ਪਰੇ ਹੋ ਗਈ। ਜੋ ਕੁਛ ਆਪਣੀ ਦ੍ਰਿਸ਼ਟੀ ਵਿੱਚ ਆਉਂਦਾ ਉਹ ਮਾਇਆ ਹੈਗੀ ਆ, ਪਰ ਜਿਹੜਾ ਸੱਚ ਹੈਗਾ
ਉਦੋਂ ਨਜ਼ਰ ਆਉਂਦਾ ਹੈ ਜਦੋਂ ਆਪਾਂ ਦੇ ਕੋਲ ਜਿਹੜੀ ਵਿਵੇਕ ਬੁੱਧ ਹੋਵੇ ਜਾਂ ਸੱਚ ਵਾਲੀ ਮੱਤ ਹੋਵੇ। ਇਸ ਕਰਕੇ ਜਿਹੜੀ ਇਹ ਆਗਿਆਕਾਰੀ ਜਿਹੜਾ ਜੀਵ ਆਗਿਆਕਾਰੀ ਹੈਗਾ ਅਤੇ ਇਹਨੇ ਸਾਰੀ ਸ੍ਰਿਸ਼ਟੀ ਇਹ ਹੁਕਮ ਦੇ ਵਿੱਚ ਇਹਨੂੰ ਸਰੀਰ ਮਿਲਿਆ, ਸਾਰਿਆਂ ਨੇ ਸਰੀਰ ਇਹ ਧਾਰਨ ਕੀਤੇ ਹੋਏ ਹੈ। ਆਪੇ ਆਪ ਸਗਲ ਮੈਂ ਆਪ ਅਨੇਕ ਜੁਗਤੀ ਰਚ ਥਾਪ ਥਾਪ। ਹੁਣ ਆਪੇ ਆਪ ਕੀ ਹੈਗਾ? ਹੁਣ ਹਰੇਕ ਜਿਹੜਾ ਜੀਵ ਹੈਗਾ ਉਹ ਜੋਤ ਸਰੂਪ ਹੈ। ਕਹਿੰਦੇ ਵੀ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਹੁਣ ਆਪਣਾ ਮੂਲ ਪਛਾਣੇ ਤਾਂ ਸੋ ਜਾਣੇ ਜਨਮ ਮਰਨ ਕੀ ਸੋਝੀ ਹੋਏ। ਜੇ ਮੂਲ ਨੂੰ ਪਛਾਣਾਂਗੇ ਫਿਰ ਪਤਾ ਲੱਗੂਗਾ ਕਿ ਆਪਣੇ ਅੰਦਰ ਅਗਿਆਨਤਾ ਹੈ, ਅਗਿਆਨਤਾ ਦੇ ਕਾਰਨ ਇੱਛਾਵਾਂ ਅਟੈਚਮੈਂਟ ਹੈ, ਉਹਦੇ ਕਰਕੇ ਇੱਥੇ ਫਸਿਆ ਹੋਇਆ ਹੈ। ਇਸ ਕਰਕੇ ਹਰੇਕ ਜਿਹੜਾ ਹੈਗਾ ਜੀਵ ਹੈਗਾ ਉਹ ਆਪੇ ਆਪ ਹੈਗਾ। ਅਤੇ ਜਦੋਂ ਆਪਣੇ ਆਪੇ ਵਿੱਚੋਂ ਖੋਜ ਕਰੇਗਾ ਵੀ ਆਪਣੇ ਆਪੇ ਆਪ ਸਗਲ ਮੈਂ ਆਪ, ਜਿੱਦਾਂ ਇੱਕ ਹੋਰ ਬਚਾਉਂਦਾ ਮਨ ਮੈਂ ਜੋਤ ਜੋਤ ਮੈਂ ਮਨੂਆ, ਮਨ ਮੈਂ ਆਪ ਮਨ ਆਪਣੇ ਮਾਹੇ। ਹੁਣ ਮਨ ਦੇ ਵਿੱਚ ਕੀ ਹੈ? ਅਗਿਆਨਤਾ ਹੈਗੀ, ਪਰ ਜੇ ਅਗਿਆਨਤਾ ਖਤਮ ਹੋ ਜਾਂਦੀ ਹੈ ਤਾਂ ਫਿਰ ਮਨ ਦੇ ਵਿੱਚ ਸੱਚ ਹੈਗਾ। ਅਤੇ ਇਸ ਕਰਕੇ ਜਿੰਨਾ ਚਿਰ ਅਗਿਆਨਤਾ ਹੈਗੀ ਅਤੇ ਆਪੇ ਆਪ ਹੈਗਾ ਅਤੇ ਸਗਲ ਮੈਂ ਆਪ ਜਿਹੜਾ ਸੱਚ ਹੈਗਾ। ਵੀ ਉਦੋਂ ਗਾਂਹ ਜਾਵਾਂਗੇ ਤਾਂ ਫਿਰ ਸੱਚ ਹੈਗਾ ਵਿੱਚ, ਪਰ ਆਪਾਂ ਨੂੰ ਸੱਚ ਦੀ ਸਮਝ ਨਾ ਹੋਣ ਕਰਕੇ ਆਪਾਂ ਆਪਣੇ ਆਪ ਨੂੰ ਸਰੀਰ ਸਮਝਣ ਕਰਕੇ ਆਪਾਂ ਨੂੰ ਇਹ ਨਹੀਂ ਪਤਾ ਕਿ ਸਾਰਿਆਂ ਦੇ ਵਿੱਚ ਸੱਚ ਹੀ ਹੈਗਾ। ਇਸ ਕਰਕੇ ਆਪਾਂ ਸਰੀਰਾਂ ਦੇ ਨਾਲ ਇੱਕ ਦੂਸਰੇ ਦੇ ਨਾਲ ਆਪਣੇ ਅੰਦਰ ਵਿਚਾਰਾਂ ਦਾ ਵਿਖਰੇਵਾ ਹੈ, ਉਹਦੇ ਕਰਕੇ ਝਗੜਾ ਹੈ। ਇੱਕ ਫੈਮਿਲੀ ਦੇ ਵਿੱਚ 4 ਬੱਚੇ ਹਨ ਜਾਂ ਇੱਕ ਪਿਓ ਦੇ 2 ਪੁੱਤਰ ਹਨ ਜਾਂ ਪੁੱਤਰੀਆਂ ਹਨ, ਉਹਨਾਂ ਦੇ ਥਾਟਸ ਜਿਹੜੇ ਆ ਵਿਚਾਰ ਅਲੱਗ-ਅਲੱਗ ਹੋਣ ਕਰਕੇ ਉਹਨਾਂ ਦੀ ਕਈ ਵਾਰ ਆਪਸ ਵਿੱਚ ਨਹੀਂ ਬਣਦੀ। ਇਸੇ ਤਰ੍ਹਾਂ ਹਸਬੈਂਡ ਅਤੇ ਵਾਈਫ ਦਾ ਵੀ ਇਹੀ ਚੱਕਰ ਹੈ, ਉਹਨਾਂ ਦੇ ਵਿੱਚ ਵੀ ਵਿਚਾਰਾਂ ਦੀ ਕਿਸੇ ਕੋਲ ਸੱਚ ਜ਼ਿਆਦਾ, ਕਿਸੇ ਕੋਲ ਘੱਟ ਹੈ। ਜਿਹਦੇ ਕੋਲ ਘੱਟ ਹੁੰਦਾ ਹੈ ਉਹ ਜ਼ਿਆਦਾ ਝਗੜਾ ਕਰਦਾ ਹੈ। ਇਸ ਕਰਕੇ ਉਹਨਾਂ ਚਿਰ ਤਾਂ ਉਹ ਆਪੇ ਆਪ ਹੈਗਾ ਨਾ, ਜਿੱਦਾਂ ਦਾ ਕਿਸੇ ਦਾ ਗਿਆਨ ਉਹ ਜਿਹਾ ਉਹ ਵਰਤੀਰਾ ਕਰਦਾ ਹੈਗਾ। ਪਰ ਜਦੋਂ ਇਹ ਆਪਣੇ ਆਪ ਨੂੰ ਸਰੈਂਡਰ ਕਰਦਾ ਹੈਗਾ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨੀਏ ਪਾਈਏ, ਉਦੋਂ ਇਹ ਸਮਝ ਪੈਂਦੀ ਹੈ ਕਿ ਅਨੇਕ ਜੁਗਤੀ ਰਚ ਥਾਪ ਥਾਪ। ਉਹ ਆਪੇ ਹੀ ਉਹਨੇ ਅਨੇਕਾਂ ਜੁਗਤੀਆਂ ਦੇ ਨਾਲ ਹੈਗਾ ਉਹ ਰਚਿਆ ਹੋਇਆ ਹੈ, ਅਤੇ ਥਾਪ ਦਾ ਵੀ ਹੈ ਅਤੇ ਅਥਾਪ ਦਾ ਵੀ ਹੈ। ਅਬਨਾਸੀ ਨਾਹੀ ਕਿਛ ਖੰਡ ਧਾਰਨ ਧਾਰ ਰਹਿਓ ਬ੍ਰਹਮੰਡ। ਅਸਲ ਵਿੱਚ ਆਪਣਾ ਜਿਹੜਾ ਮੂਲ ਅਬਨਾਸੀ ਹੈਗਾ, ਅਤੇ ਜਿਹੜਾ ਮਨ ਉਹ ਵਿਨਾਸੀ ਹੈਗਾ। ਵਿਨਾਸੀ ਇਸ ਕਰਕੇ ਹੈਗਾ ਕਿਉਂਕਿ ਇਹਦਾ ਵਿਨਾਸ਼ ਹੁੰਦਾ, ਕਿਉਂਕਿ ਇਹਦੇ ਕੋਲ ਅਗਿਆਨਤਾ ਹੁੰਦੀ ਹੈ, ਇਹਨੇ ਝੂਠੀਆਂ ਚੀਜ਼ਾਂ ਮੰਨੀਆਂ ਹੁੰਦੀਆਂ ਹਨ, ਵਾਸ਼ਨਾਵਾਂ ਹੁੰਦੀਆਂ, ਉਹਦੇ ਕਰਕੇ ਵਿਨਾਸੀ ਹੈਗਾ। ਪਰ ਜਿਵੇਂ ਜਿਵੇਂ ਇਹ ਝੂਠ ਨੂੰ ਛੱਡ ਦਿੰਦਾ ਇਹੋ ਹੀ ਅਬਨਾਸੀ ਬਣ ਜਾਂਦਾ ਹੈ। ਉਵੇਂ ਜੇ ਕਿਹਾ ਜਾਵੇ ਤਾਂ ਜਿਹੜਾ ਮੂਲ ਹੈ ਉਹਦਾ ਖੰਡ ਨਹੀਂ ਹੁੰਦਾ, ਸਿਰਫ ਉਹਦਾ ਧਿਆਨ ਨਹੀਂ ਹੁੰਦਾ। ਉਹਨੇ ਮਾਇਆ ਵਿੱਚ ਧਿਆਨ ਲਾਇਆ ਹੋਇਆ ਹੈ ਜਾਂ ਸੱਚ ਵਿੱਚ ਲਾਇਆ। ਜਦੋਂ ਮਾਇਆ ਵਿੱਚ ਧਿਆਨ ਲਾਉਂਦਾ ਤਾਂ ਵਿਨਾਸੀ ਹੋ ਜਾਂਦਾ, ਜਦੋਂ ਸੱਚ ਵਿੱਚ ਧਿਆਨ ਰੱਖਦਾ, ਹੁਕਮ ਵਿੱਚ ਚੱਲਦਾ, ਅਬਨਾਸੀ ਹੋ ਜਾਂਦਾ ਹੈ। ਧਾਰਨ ਧਾਰ ਰਹਿਓ ਬ੍ਰਹਮੰਡ। ਇਸ ਤਰੀਕੇ ਦੇ ਨਾਲ ਜਿਹੜਾ ਬ੍ਰਹਮ ਅੰਡ, ਜਿਹੜਾ ਬ੍ਰਹਮ ਅੰਡੇ ਵਿੱਚ ਹੈ, ਜਿਹਦੇ ਅੰਦਰ ਅਗਿਆਨਤਾ ਹੈਗੀ ਆ, ਉਹਨੇ ਆਪਣਾ ਇਹ ਸਰੀਰ ਧਾਰਨ ਕੀਤਾ ਹੋਇਆ। ਜਿਨ੍ਹਾਂ ਨੂੰ ਸੱਚ ਦਾ ਗਿਆਨ ਹੈ, ਅਕਾਲ ਸਰੂਪ ਹਨ, ਉਹਨਾਂ ਦੀ ਜਿਹੜੀ ਇੱਛਾ ਸ਼ਕਤੀ ਆ ਉਹ ਗੁਰੂ ਹੈ, ਉਹ ਆਪਾਂ ਸਾਰਿਆਂ ਨੂੰ ਗਿਆਨ ਦੇ ਰਹੀ ਹੈ। ਅਲਖ ਅਭੇਵ ਪੁਰਖ ਪ੍ਰਤਾਪ ਆਪ ਜਪਾਏ ਤਾਂ ਨਾਨਕ ਜਾਪ। ਹੁਣ ਉਹ ਅਲੱਖ ਹੈ। ਅਲੱਖ ਦਾ ਮਤਲਬ ਉਹ ਆ ਜਿਹੜੀਆਂ ਸੰਸਾਰੀ ਅੱਖਾਂ ਨਾਲ ਦੇਖਣ ਵਾਲਾ ਨਹੀਂ ਹੈਗਾ। ਅਭੇਵ ਉਹਦਾ ਕੋਈ ਭੇਵ ਭਾਵ ਨਹੀਂ ਹੈਗਾ, ਨਾ ਉਹਦਾ ਕੋਈ, ਉਹ ਪੁਰਖ ਹੈ ਅਤੇ ਉਹਦਾ ਜਿਹੜਾ ਜਿਹਦੇ ਅੰਦਰ ਕਹਿੰਦੇ ਨੇ ਇਹਦਾ ਬੜਾ ਪ੍ਰਤਾਪ ਹੈ। ਜੇ ਕਿਸੇ ਕੋਲ ਸੱਚ ਦਾ ਗਿਆਨ ਹੈ ਤਾਂ ਉਹਦਾ ਪ੍ਰਤਾਪ ਹੈਗਾ। ਇੱਕ ਕਿਸਮ ਦਾ ਇਹ ਤੇਜ ਹੀ ਹੈ ਜਿਹੜਾ ਅਲੱਖ ਅਭੇਵ ਹੈਗਾ। ਆਪ ਜਪਾਏ ਤਾਂ ਨਾਨਕ ਜਾਪ। ਹੁਣ ਜਿਹੜਾ ਜੀਵ ਆ, ਹਰੇਕ ਜਿਹੜਾ ਜੀਵ ਹੈ, ਇਹਦੇ ਕੋਲ ਸਵੈ ਭੰਗ ਦੀ ਸ਼ਕਤੀ ਹੈ। ਇਹਦੀ ਮਰਜ਼ੀ ਹੈਗੀ ਆ ਆਪਣੇ ਆਪ ਨੂੰ ਸਮਝੇ ਜਾਂ ਨਾ ਸਮਝੇ। ਪਰ ਜੇ ਅੰਦਰ ਵਾਲੇ ਦੀ ਇੱਛਾ ਹੋ ਜਾਵੇ ਤਾਂ ਫਿਰ ਆਪਣੇ ਆਪ ਨੂੰ ਇਹ ਸਮਝ ਲੈਂਦਾ ਹੈਗਾ। ਅਤੇ ਨਾਨਕ ਜੀ ਕਹਿੰਦੇ ਹਨ ਫਿਰ ਉਹ ਆਪੇ ਹੀ ਆਪਣੇ ਆਪ ਨੂੰ ਜਪਦਾ ਹੈ ਅਤੇ ਆਪੇ ਆਪਣੇ ਆਪ ਨੂੰ ਸਮਝਦਾ ਹੈ। ਜਿਵੇਂ ਕਿ ਗੁਰਬਾਣੀ ਦਾ ਵਾਕ ਹੈ, ਆਪੇ ਗੁਰ ਚੇਲਾ ਹੈ ਆਪੇ ਗੁਣੀ ਨਿਧਾਨਾ। ਠਾਕਰ ਤੇ ਸੇਵਕ ਸੇਵ ਠਾਕਰ ਤੇ ਕਿਆ ਕੋਈ ਕਹੇ ਬਹਾਨਾ, ਐਸਾ ਇੱਕ ਤੇਰਾ ਖੇਲ ਬਣਿਆ ਹੈ ਸਭ ਮੈਂ ਏਕ ਸਮਾਨਾ। ਹਰੇਕ ਦੇ ਵਿੱਚ ਸ਼ਕਤੀ ਹੈ ਕਿ ਉਹ ਆਪਣੇ ਆਪ ਨੂੰ ਸਮਝ ਸਕਦਾ ਹੈ, ਸੱਚ ਦਾ ਉਪਦੇਸ਼ ਸੁਣ ਕੇ ਮੰਨ ਸਕਦਾ, ਉੱਤੇ ਚੱਲ ਸਕਦਾ, ਚੱਲ ਕੇ ਆਪਣੇ ਆਪ ਨੂੰ ਅਬਨਾਸੀ ਬਣਾ ਸਕਦਾ ਹੈ। ਅਤੇ ਅਬਨਾਸੀ ਬਣਨ ਤੋਂ ਬਾਅਦ ਫਿਰ ਉਹ ਕੀ ਕਹਿੰਦੇ ਹੁੰਦੇ ਰਾਜਾ ਰਾਮ ਬਣ ਸਕਦਾ ਹੈ। ਪਰ ਇਹ ਉਹਦੀ ਇੱਛਾ ਸ਼ਕਤੀ 'ਤੇ ਖੜ੍ਹਾ ਹੈ, ਵਾਸ਼ਨਾਵਾਂ ਦੇ ਕਰਕੇ ਇੱਥੇ ਦੁਖੀ ਹੋ ਰਿਹਾ ਹੈ। ਕਦੀ ਕੋਈ ਤਕਲੀਫ ਹੈ ਅਤੇ ਕਦੀ ਕੋਈ ਦੁੱਖ ਹੈ। ਜਿੰਨਾ ਮਰਜ਼ੀ ਕਿਸੇ ਨੂੰ ਸਮਝਾ ਲਓ, ਜਿਹੜਾ ਉਹਨੇ ਸੱਚ ਨੂੰ ਸਮਝਣਾ ਜਾਂ ਨਾ ਸਮਝਣਾ ਉਹਦੀ ਆਪਣੀ ਪ੍ਰੋਬਲਮ ਹੈ।
ਜਾਂ ਉਹਦੀ ਆਪਣੀ ਮਰਜ਼ੀ ਹੈ। ਕਿਉਂਕਿ ਜਿੰਨੀ ਕਿਸੇ ਦੇ ਅੰਦਰ ਅਗਿਆਨਤਾ ਹੁੰਦੀ ਹੈ ਉਨਾ ਹੀ ਉਹ ਘੱਟ ਸੱਚ ਨੂੰ ਅਸੈਪਟ ਕਰਦਾ ਹੈ। ਜਿੰਨਾ ਹੀ ਜ਼ਿਆਦਾ ਕਿਸੇ ਦੇ ਅੰਦਰ ਧੀਰਜ ਜਾਂ ਸੱਚ ਹੁੰਦਾ ਹੈ ਉਹ ਸੱਚ ਨੂੰ ਛੇਤੀ ਲੈਂਦਾ ਹੈ। ਇਸੇ ਕਰਕੇ ਜਿਹੜਾ ਹਰੇਕ ਜੀਵ ਉਹਦੀ ਜਿਹੜੀ ਬੁੱਧੀ ਹੈ ਉਹ ਲੇਖੇ ਉੱਪਰ ਹੁਕਮ ਹੋਵੇ ਲੇਹੋ ਵਸਤ ਸੰਭਾਲ। ਜੇ ਆਪਾਂ ਵਸਤ ਸੱਚ ਨੂੰ ਜਿੰਨਾ ਵੱਧ ਤੋਂ ਵੱਧ ਲੈ ਕੇ ਇਸ ਸੰਸਾਰ ਨੂੰ ਛੱਡਾਂਗੇ ਤਾਂ ਉਨਾ ਹੀ ਚੰਗਾ ਹੈ, ਉਨੀ ਬੁੱਧੀ ਵੱਧ ਹੋਏਗੀ ਅਤੇ ਨੈਕਸਟ ਜਨਮ ਵਿੱਚ ਫਿਰ ਉਹ ਅੱਗੇ ਛੇਤੀ ਜਿਹੜਾ ਸੱਚ ਵੱਲ ਨੂੰ ਜਾ ਸਕਦਾ। ਹੁਣ ਵੀ ਪੋਸੀਬਲ ਹੈ ਕਿ ਉਹ ਸੱਚ ਸਮਝ ਲਵੇ, ਪਰ ਉਹਦੇ ਆਪਣੇ ਆਪ 'ਤੇ ਖੜ੍ਹਾ ਹੈ ਕਿ ਉਹ ਸਮਝਣਾ ਚਾਹੁੰਦਾ ਜਾਂ ਨਹੀਂ ਚਾਹੁੰਦਾ ਹੈ। ਜਿਨ ਪ੍ਰਭ ਜਾਤਾ ਸੋ ਸੋਭਾਵੰਤ ਸਗਲ ਸੰਸਾਰ ਉਧਰੈ ਤਿਨ ਮਨ। ਕਹਿੰਦੇ ਜਿਨ੍ਹਾਂ ਨੇ ਆਪਣੇ ਮੂਲ ਨੂੰ ਜਾਣ ਲਿਆ ਹੈ ਉਹ ਸੋਭਾਵੰਤ ਹਨ। ਕਹਿੰਦੇ ਸਾਰਾ ਸੰਸਾਰ ਉਹਨਾਂ ਦੇ ਇਸ ਉਪਦੇਸ਼ ਦੇ ਨਾਲ ਉਧਰ ਸਕਦਾ ਹੈ। ਕਿਉਂਕਿ ਜਿਵੇਂ ਕਿ ਗੁਰਬਾਣੀ ਦਾ ਇੱਕ ਹੋਰ ਵਚਨ ਹੈ, ਆਤਮ ਜਿਨੀ ਜਾਣਿਆ ਪਰਮ ਆਤਮ ਸੋਈ। ਜਿਹੜੇ ਆਤਮਾ ਨੂੰ ਜਾਣ ਲੈਂਦੇ ਉਹੀ ਪਰਮਾਤਮਾ ਬਣ ਜਾਂਦੇ। ਜੇ ਕਿਸੇ ਨੇ ਆਪ ਜਾਣਿਆ ਤਾਂ ਹੀ ਦੂਸਰੇ ਨੂੰ ਦੱਸ ਸਕਦਾ ਕਿ ਮੈਂ ਇਸ ਤਰੀਕੇ ਨਾਲ ਜਾਣਿਆ, ਤੂੰ ਇਸ ਤਰੀਕੇ ਨਾਲ ਜਾਣ ਸਕਦਾ ਹੈ। ਇਸ ਕਰਕੇ ਇੱਥੇ ਇਹੋ ਹੀ ਦੱਸਿਆ ਗਿਆ ਹੈ ਕਿ ਜਿਨ੍ਹਾਂ ਨੇ ਪ੍ਰਭੂ ਨੂੰ ਜਾਣਿਆ ਹੈਗਾ ਉਹ ਸੋਭਾ ਵਾਲੇ ਹਨ ਜਾਂ ਸੋਭਾਵੰਤ ਹਨ, ਅਤੇ ਉਹਨਾਂ ਦੇ ਜਿਹੜੇ ਉਪਦੇਸ਼ ਦੇ ਨਾਲ ਜਿਹੜੇ ਦੂਸਰੇ ਵੀ ਉਹ ਉਧਰ ਸਕਦੇ ਹੈ। ਪ੍ਰਭ ਕੇ ਸੇਵਕ ਸਗਲ ਉਦਾਹਰਣ ਪ੍ਰਭ ਕੇ ਸੇਵਕ ਦੁੱਖ ਵਿਸਾਰਨ। ਹੁਣ ਪ੍ਰਭ ਕੇ ਸੇਵਕ ਦਾ ਮਤਲਬ ਹੈਗਾ ਜਿਨ੍ਹਾਂ ਨੇ ਆਪਣਾ ਮਨ ਜਿੱਤਿਆ ਹੋਇਆ ਹੈ, ਉਹ ਦੂਜਿਆਂ ਦਾ ਆਧਾਰ ਕਰ ਸਕਦਾ ਹੈ ਅਤੇ ਉਹ ਦੂਜਿਆਂ ਦੇ ਦੁੱਖ ਦਾ ਵਿਸਾਰਨ ਕਰ ਸਕਦੇ, ਦੁੱਖਾਂ ਦਾ ਨਾਸ਼ ਕਰਾ ਸਕਦੇ ਹਨ। ਹੁਣ ਉਹ ਤਾਂ ਗਿਆਨ ਹੀ ਦੇ ਸਕਦੇ, ਹੋਰ ਉਹਨਾਂ ਦੇ ਹੱਥ 'ਚ ਕੋਈ ਸ਼ਕਤੀ ਨਹੀਂ ਕਿ ਇੱਦਾਂ ਹੱਥ ਖੜ੍ਹਾ ਕੀਤਾ ਅਤੇ ਉਹ ਤੁਹਾਨੂੰ ਫਿਕਸ ਕਰ ਦੋਗੇ ਜਾਂ ਤੁਹਾਡੇ 'ਤੇ ਤੁਹਾਡਾ ਆਧਾਰ ਹੋ ਸਕਦਾ। ਸਿਰਫ ਉਹ ਗਿਆਨ ਦੱਸ ਸਕਦੇ, ਉਹ ਦੱਸ ਸਕਦੇ ਕਿ ਆਹ ਭਾਈ ਦਵਾਈ ਅਸੀਂ ਲਈ ਹੈ, ਅਸੀਂ ਗੁਰਬਾਣੀ ਦਾ ਉਪਦੇਸ਼ ਸੁਣਿਆ ਮੰਨਿਆ ਉਹ 'ਤੇ ਚੱਲਦੇ ਹਾਂ ਅਤੇ ਸਾਨੂੰ ਇਹਦੇ ਨਾਲ ਫਾਇਦਾ ਹੋਇਆ ਅਤੇ ਤੁਸੀਂ ਵੀ ਆਪਣਾ ਫਾਇਦਾ ਕਰ ਲਓ ਜੇ ਕਰਨਾ ਚਾਹੁੰਦੇ ਹੋ ਤਾਂ। ਇਸ ਕਰਕੇ ਉਹ ਦੂਸਰਿਆਂ ਨੂੰ ਇਹ ਗਿਆਨ ਬਾਰੇ ਉਪਦੇਸ਼ ਦੇ ਸਕਦੇ, ਦੱਸ ਸਕਦੇ ਕਿ ਗੁਰਬਾਣੀ ਇਸ ਤਰ੍ਹਾਂ ਕਹਿੰਦੀ ਹੈ, ਤੁਸੀਂ ਵੀ ਕਰ ਲਓ, ਤੁਹਾਡਾ ਵੀ ਭਲਾ ਹੋ ਜਾਊਗਾ। ਇਸ ਤਰ੍ਹਾਂ ਉਹ ਦੂਸਰਿਆਂ ਦੇ ਜਿਹੜੇ ਦੁੱਖਾਂ ਦਾ ਨਾਸ਼ ਕਰਨ ਵਿੱਚ ਸਹਾਇਤਾ ਕਰ ਸਕਦੇ। ਕਹਿ ਲਓ ਆਪੇ ਮੇਲ ਲੈ ਕਿਰਪਾਲ ਗੁਰ ਕਾ ਸ਼ਬਦ ਜਪ ਭੈ ਨਿਹਾਲ। ਹੁਣ ਜਿਹੜਾ ਪਰਮੇਸ਼ਰ ਹੈਗਾ ਉਹਨਾਂ 'ਤੇ ਕਿਰਪਾਲ ਕਿਵੇਂ ਹੋਇਆ? ਕਿਉਂਕਿ ਜੇ ਕੋਈ ਆਪਣੇ ਪਿਓ ਦੀ ਗੱਲ ਮੰਨਦਾ ਬੱਚਾ ਤਾਂ ਪਿਓ ਉਹਦੇ 'ਤੇ ਬਹੁਤ ਖੁਸ਼ ਹੁੰਦਾ ਹੈ। ਜੇ ਦੂਸਰਾ ਬੱਚਾ ਨਹੀਂ ਮੰਨਦਾ ਖੁਸ਼ ਤਾਂ ਉੱਤੇ ਫਿਰ ਵੀ ਉਹਦੀ ਹੈਲਪ ਤਾਂ ਉਹਦੀ ਕਰਨ ਨੂੰ ਬਣਦੀ ਹੈ, ਪਰ ਅੰਦਰੋਂ ਉਹ ਦੁਖੀ ਹੁੰਦਾ ਹੈ ਕਿ ਮੈਂ ਉਹਨੂੰ ਬੜਾ ਸਮਝਾਉਂਦਾ ਸਮਝਦਾ ਨਹੀਂ। ਇਸੇ ਤਰ੍ਹਾਂ ਆਪਾਂ ਸਾਰੇ ਪਰਮੇਸ਼ਰ ਦੇ ਬੱਚੇ ਆ, ਪਰ ਜਿਹੜਾ ਕੋਈ ਪਰਮੇਸ਼ਰ ਦੇ ਹੁਕਮ ਵਿੱਚ ਚੱਲਦਾ ਹੈ ਉਹਨਾਂ ਨੂੰ ਆਪਣੇ ਨਾਲ ਮਿਲਾ ਲੈਂਦਾ ਹੈ। ਕਿਉਂਕਿ ਆਪਾਂ ਜਿਹੜਾ ਆਪਣਾ ਮਨ ਹੈਗਾ ਉਹ ਗੁਰਬਾਣੀ ਦੇ ਉਪਦੇਸ਼ ਦੇ ਅਨੁਸਾਰ ਚਲਾਉਣਾ ਹੈ। ਜਿਵੇਂ ਕਿ ਗੁਰਬਾਣੀ ਦਾ ਬਚਨ ਹੈ, ਗੁਰਮੁਖੀ ਮਨ ਮਾਰਿਆ ਸ਼ਬਦ ਕਸਵੱਟੀ ਲਾਏ। ਸ਼ਬਦ ਦੇ ਗੁਰਬਾਣੀ ਦਾ ਜਿਹੜਾ ਉਪਦੇਸ਼ ਸੁਣਿਆ ਆਪਣਾ ਦੇਖਣਾ ਇਹੋ ਹੀ ਹੈ ਕਿ ਆਪਣਾ ਜਿਹੜਾ ਮਨ ਉਹਦੇ ਅਨੁਸਾਰ ਚੱਲਦਾ ਹੈ, ਜਾਂ ਆਪਾਂ ਜਿਹੜਾ ਵੀ ਕੰਮ ਕਰਦੇ ਹਾਂ ਸੰਸਾਰ ਵਿੱਚ ਉਹ ਗੁਰਮਤਿ ਅਨੁਸਾਰ ਹੈ ਕਿ ਨਹੀਂ ਹੈ। ਇਹ ਹੀ ਬਸ ਇਹਦੇ 'ਤੇ ਖਿਆਲ ਰੱਖਣਾ ਹੈਗਾ, ਇਹਦਾ ਧਿਆਨ ਰੱਖਣਾ। ਹੋਰ ਆਪਾਂ ਕਿਸੇ ਪਰਮੇਸ਼ਰ 'ਤੇ ਧਿਆਨ ਨਹੀਂ ਰੱਖਣਾ। ਪਰਮੇਸ਼ਰ ਕੋਈ ਚੋਰ ਨਹੀਂ ਹੈਗਾ, ਚੋਰ ਸਾਡਾ ਮਨ ਹੀ ਚੋਰ ਹੈਗਾ। ਕਹਿੰਦੇ ਮਨ ਜਾਣਤ ਸਭ ਬਾਤ ਜਾਣਤ ਹੀ ਔਗਣ ਕਰੇ। ਜਾਣਦਾ ਹੋਇਆ ਫਿਰ ਵੀ ਔਗਣ ਕਰਦਾ ਹੈ। ਇਸ ਤਰ੍ਹਾਂ ਜਿਹੜਾ ਆਪ ਮੇਲ ਲੈ ਕਿਰਪਾਲ ਗੁਰ ਕਾ ਸ਼ਬਦ ਜਪ ਭੈ ਨਿਹਾਲ। ਜਿਹੜਾ ਗਿਆਨ ਦੇ ਸ਼ਬਦ ਨੂੰ ਸਮਝਦਾ ਹੈਗਾ ਉਹ ਨਿਹਾਲ ਹੋ ਜਾਂਦਾ ਹੈ। ਅਤੇ ਜਿਹੜਾ ਮੂਲ ਹੈਗਾ ਆਪਣਾ ਉਹਦਾ ਸਭ ਤੋਂ ਪਹਿਲਾਂ ਜਿਹੜਾ ਆਪਣਾ ਕੰਮ ਹੈ ਆਪਾਂ ਮਨ ਨੂੰ ਜਿਹੜਾ ਗੁਰਬਾਣੀ ਦੇ ਉਪਦੇਸ਼ ਅਨੁਸਾਰ ਚਲਾਉਣਾ ਹੈ। ਚਲਾਉਣ ਦੇ ਨਾਲ ਜਿਹੜਾ ਆਪਣਾ ਮੂਲ ਹੈ ਉਹਨੂੰ ਗਿਆਨ ਹੋਣਾ ਹੈ। ਗਿਆਨ ਹੋਣ ਦੇ ਨਾਲ ਉਹਦੇ 'ਚ ਦਇਆ ਪੈਦਾ ਹੋਣੀ ਹੈ ਅਤੇ ਉਹ ਕਿਰਪਾਲ ਬਣ ਜਾਂਦਾ ਹੈਗਾ। ਅਤੇ ਇਸ ਤਰ੍ਹਾਂ ਫਿਰ ਜਿਹੜਾ ਹੁਕਮ ਹੈ ਉਹਨੂੰ ਅੱਗੇ ਤੋਂ ਅੱਗੇ ਗਿਆਨ ਦਿੰਦਾ ਹੈ। ਅਤੇ ਇਸ ਤਰ੍ਹਾਂ ਗਿਆਨ ਦਾ ਸ਼ਬਦ ਸਮਝ ਕੇ, ਹੁਣ ਜੇ ਸ਼ਬਦ ਦੀ ਵਿਚਾਰ ਹੀ ਨਹੀਂ ਕਰਦੇ ਤਾਂ ਕਿੱਥੋਂ ਇਹ, ਕਿਉਂਕਿ ਜਿਹੜਾ ਬ੍ਰਹਮ ਗਿਆਨੀ ਕਾ ਭੋਜਨ ਗਿਆਨ, ਆਪਣੇ ਜਿਹੜਾ ਮੂਲ ਦਾ ਭੋਜਨ ਗਿਆਨ ਹੈ, ਜੇ ਆਪਾਂ ਦਿੰਦੇ ਹੀ ਨਹੀਂ, ਆਪਾਂ ਗੁਰਬਾਣੀ ਨੂੰ ਸੁਣਦੇ ਨਹੀਂ। ਹੁਣ ਮੈਂ ਦੇਖਿਆ ਹੋਇਆ ਕਿ ਜੇ ਕੋਈ ਝੂਠ ਦੀ ਗੱਲ ਅਫਵਾਹ ਉਡਾਉਂਦਾ ਤਾਂ ਲੋਕ ਦਵਾ ਦਵ ਉਹਨੂੰ ਸੁਣਨ ਦੀ ਕੋਸ਼ਿਸ਼ ਕਰਦੇ ਹਨ। ਉਹ ਕੀ ਹੋ ਗਿਆ, ਗੋਲੀ ਕਿੱਥੇ ਚੱਲ ਗਈ, ਕਿਹਨੇ ਕੀ ਕਰ ਦਿੱਤਾ। ਪਰ ਗੁਰਬਾਣੀ ਵਾਲੇ ਪਾਸੇ ਲੋਕ ਪਤਾ ਨਹੀਂ ਕੀ ਗੱਲ ਹੈਗੀ ਆ, ਸੱਚ ਸੁਣਨਾ ਪਸੰਦ ਨਹੀਂ ਕਰਦੇ। ਇਸ ਕਰਕੇ ਸਭ ਦੇ ਅੱਗੇ ਬੇਨਤੀ ਹੈ ਕਿ ਜੇ ਆਪਣੇ ਮਨ ਨੂੰ ਸ਼ਾਂਤੀ ਚਾਹੁੰਦੇ ਹੋ, ਮਨ ਨੂੰ ਸੁੱਖ ਦੇਣਾ ਚਾਹੁੰਦੇ ਹੋ, ਅਤੇ ਸੁਖਮਨੀ ਮਨ ਵਿੱਚ ਸੁੱਖ ਪੈਦਾ ਕਰਨ ਵਾਲੀ ਹੈ, ਇਹਨੂੰ ਸ਼ਰਵਣ ਕਰੋ, ਇਹਨੂੰ ਸਮਝੋ, ਤਾਂ ਕਿ ਜਿਹੜਾ ਇਹਦਾ ਆਪਣਾ ਭਲਾ ਹੋ ਸਕੇ। ਇਸ ਕਰਕੇ ਉਨਕੀ ਸੇਵਾ ਸੋਈ ਲਾਗੇ ਜਿਸ ਨੂੰ ਕਿਰਪਾ ਕਰੇ ਵਡਭਾਗੇ। ਹੁਣ ਸੱਚ ਦੀ ਸੇਵਾ ਵਿੱਚ ਉਹੀ ਲੱਗਦਾ ਹੈਗਾ ਜੇ 'ਤੇ ਕਿਰਪਾ ਹੁੰਦੀ ਹੈ। ਕਿਰਪਾ ਤਾਂ ਖੁਦੇ ਜਿਹੜਾ ਜੀਵ ਹੈਗਾ, ਮਨ ਜਿਹੜਾ ਹੈਗਾ,
ਇਹ ਸੱਚ ਵਾਲੇ ਪਾਸੇ ਨਹੀਂ ਲੱਗਦਾ। ਜੇ ਸੱਚ ਵਾਲੇ ਪਾਸੇ ਲੱਗੇ ਤਾਂ ਆਪਣੀ ਕਿਰਪਾ ਆਪ ਹੀ ਕਰਦਾ ਹੈਗਾ। ਅਤੇ ਜੇ ਆਪਣੀ ਸੇਵਾ ਸੱਚ ਦੀ ਸੇਵਾ ਵਿੱਚ ਉਹੀ ਲੱਗੂ ਜਿਹੜਾ ਸੱਚ ਦਾ ਵਿਚਾਰ ਕਰੂਗਾ, ਸੱਚ ਨੂੰ ਸਮਝਣ ਦੀ ਕੋਸ਼ਿਸ਼ ਕਰੂਗਾ। ਜੇ ਕੋਈ ਸਕੂਲੇ ਜਾਊਗਾ ਤਾਂ ਹੀ ਕੋਈ ਡਿਗਰੀ ਲਊਗਾ। ਇਸੇ ਤਰ੍ਹਾਂ ਗੁਰਬਾਣੀ ਦਾ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਜੋ ਉਪਦੇਸ਼ ਹੈ ਉਹਦੀ ਸੇਵਾ ਵਿੱਚ ਲੱਗਣਾ। ਕਿ ਗੁਰ ਕੀ ਸੇਵਾ ਸ਼ਬਦ ਵਿਚਾਰ ਕਿੰਨੀ ਵਾਰੀ ਆਇਆ ਹੈਗਾ। ਅਤੇ ਜੇ ਉਹ ਸੇਵਾ ਜਿਹੜੀ ਹੈ ਸ਼ਬਦ ਵਿਚਾਰ ਵਿੱਚ ਲੱਗੂਗਾ ਅਤੇ ਉਹਦੇ ਵੱਡੇ ਭਾਗ ਹੋ ਜਾਣਗੇ। ਉੱਥੇ ਫਿਰ ਕਿਰਪਾ ਹੋ ਜਾਊਗੀ। ਕਹਿੰਦੇ ਨਾਮ ਜਪਤ ਪਾਵੈ ਵਿਸਰਾਮ, ਨਾਨਕ ਤਿੰਨ ਪੁਰਖ ਕੋ ਉੱਤਮ ਕਰ ਮਾਨ। ਹੁਣ ਨਾਮ ਜਪਤ, ਹੁਣ ਇਹ ਨਾਮ ਦੀ ਉਹਨੂੰ ਸਮਝ ਆ ਗਈ ਆ ਤਾਂ ਉਹਨੇ ਵਿਸਰਾਮ ਪਾਇਆ ਹੈਗਾ। ਨਾਮ ਜਪਣਾ ਕੋਈ ਵਾਹਿਗੁਰੂ ਵਾਹਿਗੁਰੂ ਕਰਨਾ ਜਾਂ ਰਾਮ ਰਾਮ ਕਰਨਾ ਜਾਂ ਅਲੱਖ ਨਿਰੰਜਨ ਕਰਨਾ, ਇਹਨੂੰ ਗੁਰਬਾਣੀ ਨਾਮ ਨਹੀਂ ਕਹਿੰਦੀ। ਗੁਰਬਾਣੀ ਕਹਿੰਦੀ ਗੁਰ ਗਿਆਨ ਪਦਾਰਥ ਨਾਮ ਹੈ। ਜਿਹੜਾ ਗੁਰਬਾਣੀ ਦਾ ਉਪਦੇਸ਼ ਆ, ਵਿਚਾਰ ਹੈ, ਉਹਦੀ ਵਿਚਾਰ ਕਰਨੀ, ਉਪਦੇਸ਼ ਨੂੰ ਸੁਣ ਕੇ ਉਹਨੂੰ ਸਮਝਣ ਦੀ ਕੋਸ਼ਿਸ਼ ਕਰਨੀ, ਉਹਨੂੰ ਨਾਮ ਜਪਣਾ ਕਿਹਾ ਹੈ। ਪਰ ਜਿਵੇਂ ਕੋਈ ਨਾਮ ਜਿਹੜਾ ਗੁਰਬਾਣੀ ਦਾ ਉਪਦੇਸ਼ ਉਹਨੂੰ ਸਮਝ ਲੈਂਦਾ ਹੈ, ਕਹਿੰਦੇ ਨਾਮ ਜਪਤ। ਹੁਣ ਨਾਮ ਜਿਹਨੇ ਜਪ ਲਿਆ ਹੈ, ਨਾਮ ਨੂੰ ਜਿਹਨੇ ਸਮਝ ਲਿਆ ਹੈ, ਉਹਨੂੰ ਵਿਸਰਾਮ ਹੋ ਜਾਂਦਾ ਹੈ। ਅਤੇ ਜੇ ਕਿਸੇ ਨੂੰ ਨਾਮ ਜਪ ਕੇ ਵਿਸਰਾਮ ਨਹੀਂ ਹੋ ਰਿਹਾ ਤਾਂ ਇਹਦਾ ਮਤਲਬ ਹੈ ਕਿ ਉਸ ਕੋਲ ਜਿਹੜਾ ਨਾਮ ਜਪਣਾ ਦਾ ਤਰੀਕਾ ਹੈ ਉਹ ਜਾਲੀ ਹੈ, ਉਹ ਖੋਟੀ ਕਰੰਸੀ ਹੈ, ਅੱਗੇ ਕੰਮ ਨਹੀਂ ਆਏਗੀ। ਨਾਨਕ ਤਿੰਨ ਪੁਰਖ ਕੋ ਉੱਤਮ ਕਰ ਮਾਨ। ਹੁਣ ਜਿਨ੍ਹਾਂ ਨੇ ਨਾਮ ਨੂੰ ਸਮਝ ਲਿਆ, ਵਿਸਰਾਮ ਪਾ ਲਿਆ ਹੈ, ਨਾਨਕ ਜੀ ਕਹਿੰਦੇ ਕਿ ਉਹਨਾਂ ਪੁਰਖਾਂ ਨੂੰ ਉੱਤਮ ਪੁਰਖ ਮੰਨਣਾ ਚਾਹੀਦਾ ਹੈ। ਉਹ ਉੱਤਮ ਪੁਰਖ ਬਣ ਜਾਂਦੇ ਹਨ, ਉਹਨਾਂ ਨੂੰ ਮਾਣ ਮਿਲਦਾ ਹੈ, ਉਹਨਾਂ ਨੂੰ ਇੱਜ਼ਤ ਮਿਲਦੀ ਹੈ। ਇੱਜ਼ਤ ਇਸ ਕਰਕੇ ਮਿਲਦੀ ਹੈ, ਸਰੀਰ ਕਰਕੇ ਨਹੀਂ ਹੈ, ਕਿਉਂਕਿ ਉਹਨਾਂ ਕੋਲ ਸੱਚ ਦਾ ਗਿਆਨ ਹੈ, ਉਹਨਾਂ ਕੋਲ ਨਾਮ ਹੈ। ਪਰ ਅੱਜ ਕੱਲ੍ਹ ਤਾਂ ਨਾਮ ਪਤਾ ਨਹੀਂ ਇਹਨਾਂ ਨੇ ਕਿੱਥੋਂ ਲਿਆ ਹੈਗਾ। ਜਾਲੀ ਨਾਮ ਦਾ ਵਪਾਰ ਕਰਦੇ ਆ ਅਤੇ ਉਹਦੇ ਅਨੁਸਾਰ ਹੀ ਲੋਕਾਂ ਨੂੰ ਭਰਮਾਈ ਜਾਂਦੇ ਹਨ। ਇਸ ਕਰਕੇ ਜੇ ਅਸਲੀ ਨਾਮ ਜਿਹੜਾ ਹੈ ਉਹ ਗੁਰਬਾਣੀ ਦਾ ਉਪਦੇਸ਼ ਹੈ। ਸੱਚ ਮੰਤਰ ਤੁਮਾਰਾ ਅੰਮ੍ਰਿਤ ਬਾਣੀ। ਹੁਣ ਜਿਹੜਾ ਸੱਚਾ ਮੰਤਰ ਹੈ ਅੰਮ੍ਰਿਤ ਬਾਣੀ ਨੂੰ ਕਿਹਾ ਗਿਆ ਹੈ, ਗੁਰਬਾਣੀ ਦੇ ਉਪਦੇਸ਼ ਨੂੰ ਕਿਹਾ ਗਿਆ ਹੈ। ਹੋਰ ਬਾਹਰ ਕੋਈ ਮੂਲ ਮੰਤਰ ਨਹੀਂ ਹੈ। ਇਹੋ ਹੀ ਮੰਤਰ, ਸਾਰੀ ਗੁਰਬਾਣੀ ਹੀ ਜਿਹੜੀ ਗੁਰੂ ਗ੍ਰੰਥ ਸਾਹਿਬ ਜਿੰਨਾ ਗਿਆਨ ਲਿਖਿਆ ਗਿਆ ਹੈ, ਇਹ ਸਾਰਾ ਹੀ ਮੰਤਰ ਹੈ, ਮਨ ਨੂੰ ਮੋਹਣ ਵਾਲਾ, ਮਨ ਨੂੰ ਵਸ ਕਰਨ ਵਾਲਾ। ਅੱਗੇ ਵਚਨ ਆਉਂਦਾ ਹੈ, ਜੋ ਕਿਛ ਕਰੈ ਸੋ ਪ੍ਰਭ ਕੈ ਰੰਗ, ਸਦਾ ਸਦਾ ਬਸੈ ਹਰ ਸੰਗ। ਹੁਣ ਜਿਹਨੇ ਨਾਮ ਜਪ ਲਿਆ ਹੈਗਾ ਅਤੇ ਵਿਸਰਾਮ ਪਾ ਲਿਆ ਹੈਗਾ, ਉਹਦਾ ਫਿਰ ਜਿਹੜਾ ਜੀਵਨ ਹੈਗਾ, ਕਹਿੰਦੇ ਜੋ ਕੁਛ ਕਰੇ ਸੋ ਪ੍ਰਭ ਕੇ ਰੰਗ। ਉਹ ਫਿਰ ਜੋ ਕੁਛ ਵੀ ਕਰਦਾ ਹੁਕਮ ਵਿੱਚ ਕਰਦਾ ਹੈ, ਅਤੇ ਹੁਕਮ ਵਿੱਚ ਕਰਨ ਕਰਕੇ ਉਹ ਸਦਾ ਹੀ ਸੱਚ ਦੇ ਨਾਲ, ਆਪਣੇ ਮੂਲ ਦੇ ਨਾਲ ਵੱਸਦਾ ਹੈ, ਅਤੇ ਮੂਲ ਵੀ ਹੁਕਮ ਵਿੱਚ ਹੈ। ਫਿਰ ਉਹ ਉਸ ਸਮੇਂ ਜਿਹੜਾ ਸਦਾ ਸਦਾ ਬਸੇ ਹਰ ਸੰਗ, ਉਸ ਟਾਈਮ ਉਹਦਾ ਮਨ ਜਿਹੜਾ ਹੈਗਾ ਚਿੱਤ ਤੋਂ ਅਲੱਗ ਨਹੀਂ ਹੁੰਦਾ। ਮਨ ਜੀਤੇ ਜਗ ਵਾਲੀ ਅਵਸਥਾ ਹੁੰਦੀ ਹੈ ਉਹਦੀ। ਇਸ ਕਰਕੇ ਉਹ ਹਮੇਸ਼ਾ ਹੀ ਫਿਰ ਹੁਕਮ ਦੇ ਨਾਲ ਹੈ, ਕਿਉਂਕਿ ਹੁਕਮ ਬੂਝ ਪਰਮ ਪਦ ਪਾਈ। ਹੁਣ ਹੁਕਮ ਨੂੰ ਬੁੱਝ ਲਿਆ ਉਹਨੇ, ਪਰਮ ਪਦ ਨੂੰ ਪਾਇਆ ਹੋਇਆ, ਫਿਰ ਉਹ ਹੁਕਮ ਵਿੱਚ ਹੈ। ਤਾਂ ਹੁਕਮ ਵਿੱਚ ਗੁਰ ਸ਼ਬਦ ਸਮਾਏ ਅਵਰ ਨਾ ਜਾਣੇ ਕੋਏ, ਉਹ ਫਿਰ ਉਹ ਸ਼ਬਦ ਵਿੱਚ ਹੀ ਸਮਾਇਆ ਰਹਿੰਦਾ ਹੈ। ਸਹਿਜ ਸੁਭਾਏ ਹੋਵੈ ਸੋ ਹੋਏ, ਕਰਨੇ ਹਾਰ ਪਛਾਣੇ ਸੋਏ। ਫਿਰ ਕੀ ਹੁੰਦਾ ਕਿ ਉਹ ਜਾਗਰਤ ਅਵਸਥਾ ਵਿੱਚ ਹੁੰਦਾ ਹੈ ਅਤੇ ਉਹਨੂੰ ਪਤਾ ਜੋ ਕੁਛ ਹੁੰਦਾ ਹੈ ਪਰਮੇਸ਼ਰ ਦੇ ਹੁਕਮ ਵਿੱਚ ਹੁੰਦਾ ਹੈ। ਇਸ ਕਰਕੇ ਕਿਉਂਕਿ ਉਸਨੇ ਕਾਰਨੇਹਾਰ, ਉਹਨੂੰ ਪ੍ਰਤੱਖ ਨਜ਼ਰ ਆ ਜਾਂਦਾ ਕਿ ਜਿਹੜਾ ਕਾਰਨਹਾਰ ਹੈਗਾ ਉਹਨੂੰ ਪਛਾਣ ਲਿਆ ਹੁੰਦਾ ਹੈ। ਅਤੇ ਇਸ ਕਰਕੇ ਉਹ ਕਾਰਨੇਹਾਰ ਪਛਾਣੇ ਸੋਏ, ਉਹ ਪਛਾਣਦਾ ਕਿ ਹੁਕਮ ਦੇ ਵਿੱਚ ਹੁੰਦਾ ਹੈ, ਕਿਉਂਕਿ ਉਹਨੂੰ ਪਤਾ ਹੈ, ਉਹਨੂੰ ਸਮਝ ਹੈ ਇਸ ਚੀਜ਼ ਦੀ। ਇਸ ਕਰਕੇ ਪ੍ਰਭ ਕਾ ਕੀਆ ਜਨ ਮੀਠ ਲਗਾਨਾ, ਜੈਸਾ ਸਾ ਤੈਸਾ ਦਸਤਾਨਾ। ਹੁਣ ਪ੍ਰਭ ਕਾ ਤੇਰਾ ਭਾਣਾ ਮਿੱਠਾ ਲਾਗੇ ਵਾਲੀ ਗੱਲ ਹੈਗੀ ਆ, ਕਿ ਉਹਨੂੰ ਜਿਹੜਾ ਜੋ ਵੀ ਹੁਕਮ ਕਰਦਾ ਆ ਉਹਨੂੰ ਮਿੱਠਾ ਲੱਗਦਾ ਹੈਗਾ। ਇਸ ਕਰਕੇ ਜਿੱਦਾਂ ਦਾ ਸੱਚ ਹੈ ਉਹਨੂੰ ਉਹੋ ਜਿਹਾ ਸੱਚ ਨਜ਼ਰ ਆ ਜਾਂਦਾ। ਕਿਉਂਕਿ ਜਦੋਂ ਜਿਵੇਂ ਕਿ ਗੁਰਬਾਣੀ ਦਾ ਇੱਕ ਵਚਨ ਹੈ, ਪ੍ਰਿਛਮੇ ਰਚਿਆ ਸੱਤ ਕਾ ਖੇੜਾ, ਤ੍ਰਿਤੀਏ ਮੇ ਕਿਛ ਭੈਦ ਤੇੜਾ, ਦੁਤੀਆ ਅਰਧੋ ਅਰਧ ਸਮਾਇਆ, ਏਕ ਰਹਿਆ ਤੋ ਏਕ ਦਿਖਾਇਆ। ਜਦੋਂ ਕੋਈ ਵੀ ਇੱਕ ਹੋ ਜਾਂਦਾ ਹੈ, ਭਾਵ ਸੱਚ ਸਰੂਪ ਬਣ ਜਾਂਦਾ ਹੈ, ਫਿਰ ਉਹਨੂੰ ਅਸਲ 'ਚ ਸਮਝ ਆਉਂਦੀ ਕਿ ਇੱਕ ਕੀ ਹੁੰਦਾ ਹੈ, ਸੱਚ ਕੀ ਹੁੰਦਾ ਹੈ। ਜੇ ਕੋਈ ਸੱਚ ਬਣੂਗਾ ਤਾਂ ਹੀ ਸੱਚ ਦੀ ਸਮਝ ਆਊਗੀ। ਇਸ ਕਰਕੇ ਜਦੋਂ ਉਹ ਭਾਣਾ ਜਿਹਨੂੰ ਮਿੱਠਾ ਲੱਗਦਾ, ਫਿਰ ਉਹਨੂੰ ਜਿੱਦਾਂ ਦਾ ਸੱਚ ਹੁੰਦਾ ਹੈ ਉਹੋ ਜਿਹਾ ਸੱਚ ਉਸਨੂੰ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ ਹੈ। ਭਾਵ ਜਿਹੋ ਜਿਹਾ ਗੁਰਬਾਣੀ ਵਿੱਚ ਉਪਦੇਸ਼ ਦਿੱਤਾ ਗਿਆ ਹੈ ਉਹਦੀ ਉਹਨੂੰ ਪੂਰੀ ਸਮਝ ਆਉਣੀ ਸ਼ੁਰੂ ਹੋ ਜਾਂਦੀ ਹੈ। ਜਿਸ ਤੇ ਉਪਜੇ ਤਿਸ ਮਾਹੇ ਸਮਾਏ, ਉਹ ਸੁੱਖ ਨਿਧਾਨ ਉਹਨੂੰ ਬਾਨਾਏ। ਕਹਿੰਦੇ ਜਿਸ ਤੇ ਉਪਜੇ, ਹੁਣ ਆਪਾਂ ਸਾਰੇ ਸੱਚ ਦੇ ਵਿੱਚੋਂ ਹੀ ਪੈਦਾ ਹੋਏ ਆ ਅਤੇ ਸੱਚ ਵਿੱਚ ਹੀ ਸਮਾਉਣਾ ਹੈ।
ਹੁਕਮ ਨੇ ਹੀ ਪੈਦਾ ਕੀਤਾ ਹੈਗਾ। ਹੁਕਮੇ ਆਵੇ ਹੁਕਮੇ ਜਾਏ, ਹੁਕਮੇ ਰਹੇ ਸਮਾਏ, ਹੁਕਮ ਵਿੱਚ ਆਇਆ ਹੁਕਮ ਵਿੱਚ ਜਾਣਾ ਅਤੇ ਹੁਕਮ ਵਿੱਚ ਸਮਾਉਣਾ ਹੈਗਾ। ਇਸ ਕਰਕੇ ਜਿਹਨੂੰ ਇਸ ਚੀਜ਼ ਦੀ ਜਦੋਂ ਜਿਹੜਾ ਜਿੱਥੋਂ ਪੈਦਾ ਹੋਈ, ਜੈ ਤੇ ਉਪਜੀ ਤੈ ਮਿਲੀ, ਪੀਵਤ ਮਰਦ ਨਾ ਲਾਗ। ਹੁਣ ਜਿਹੜਾ ਮਨ ਹੈਗਾ ਇਹ ਆਪਣੇ ਮੂਲ ਵਿੱਚੋਂ ਪੈਦਾ ਹੋਇਆ ਹੈ। ਜਦੋਂ ਉਹਦੇ ਵਿੱਚ ਸਮਾ ਜਾਂਦਾ ਹੈ ਫਿਰ ਇਹਨੂੰ ਜਿਹੜਾ ਸੁੱਖਾਂ ਦਾ ਖਜ਼ਾਨਾ ਮਿਲਦਾ ਹੈ। ਹੁਣ ਜਿਹੜਾ ਮਿਲਦਾ ਉਹਨੂੰ, ਜਿਹੜਾ ਆਪਣੇ ਮੂਲ ਵਿੱਚ ਸਮਾਇਆ ਉਹਨੂੰ ਹੀ ਪਤਾ ਹੈਗਾ। ਜਿਵੇਂ ਕਿਹਾ ਗਿਆ ਕਿ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ। ਹੁਣ ਜਿਹੜਾ ਬ੍ਰਹਮ ਗਿਆਨ ਦੇ ਨੇ ਜਾਣਿਆ ਹੈ ਅਤੇ ਦੂਸਰੇ ਕਿਸੇ ਨੇ ਜਾਣਿਆ ਤਾਂ ਉਹਨੂੰ ਪਤਾ ਹੈ ਕਿ ਇਹਦੀ ਅਵਸਥਾ ਕਿੱਥੇ ਹੈਗੀ ਆ। ਇਸ ਕਰਕੇ ਜਿਹੜਾ ਪੈਦਾ ਹੋਇਆ ਹੈ ਮਨ, ਜਿਹੜਾ ਸੱਚ ਵਿੱਚੋਂ ਪੈਦਾ ਹੋਇਆ ਹੈ, ਅਤੇ ਜਦੋਂ ਪਹਿਲਾਂ ਤਾਂ ਸੱਚ 'ਚੋਂ ਪੈਦਾ ਹੋਇਆ ਅਤੇ ਫਿਰ ਸੱਚ ਵਿੱਚ ਸਮਾਉਂਦਾ ਹੈ। ਜਿਵੇਂ ਕਿ ਵਚਨ ਹੈ, ਗੁਰ ਸ਼ਬਦ ਸਮਾਏ ਅਵਰ ਨਾ ਜਾਣੇ ਕੋਈ ਜੀਓ। ਜਦੋਂ ਇਹ ਜਿਵੇਂ ਇੱਕ ਹੋਰ ਬਚਨ ਵੀ ਹੁੰਦਾ, ਪਿੰਡ ਮੂਏ ਜੀ ਕੀ ਘਰ ਜਾਤਾ। ਕਹਿੰਦੇ ਜਦੋਂ ਇਹ ਸਰੀਰ ਖਤਮ ਹੁੰਦਾ ਹੈ ਤਾਂ ਇਹ ਜਿਹੜਾ ਇਹ ਜੀ ਹੈ ਕਿੱਥੇ ਜਾਂਦਾ ਹੈਗਾ। ਇਸ ਦਾ ਅੱਗੇ ਉੱਤਰ ਹੈਗਾ, ਸ਼ਬਦ ਅਤੀਤ ਅਨਾਹਦ ਰਾਤਾ। ਜਿਹੜਾ ਸ਼ਬਦ ਅਤੀਤ ਭਾਵ ਹੁਕਮ ਹੈਗਾ, ਜਿਹੜਾ ਉਹ ਸਰਬ ਵਿਆਪੀ ਹੈਗਾ, ਉਹਦੇ ਵਿੱਚ ਸਮਾ ਜਾਂਦਾ ਹੈ। ਅਤੇ ਇਸ ਕਰਕੇ ਜਿਹੜਾ ਸਮਾਉਂਦਾ ਉਹਨੂੰ ਪਤਾ ਹੈ, ਦੂਸਰੇ ਨੂੰ ਤਾਂ ਇਸ ਦੀ ਉਹਦੇ ਲਈ ਤਾਂ ਇਹ ਚੀਜ਼ ਜਿਹੜੀ ਅਗਮ ਗੋਚਰ ਹੀ ਹੈ। ਇਸ ਕਰਕੇ ਅੱਗੇ ਵਚਨ ਹੈ, ਆਪਸ ਕੋ ਆਪ ਦੀਨੋ ਮਾਨ, ਨਾਨਕ ਪ੍ਰਭ ਜਨ ਏਕੋ ਜਾਨ। ਹੁਣ ਜਦੋਂ ਕੋਈ ਆਪਣੇ ਆਪ ਨੂੰ ਗਿਆਨ ਦੇ ਰਿਹਾ ਤਾਂ ਸਮਝੋ ਜਿਹੜਾ ਮੂਲ ਚਿੱਤ ਨੂੰ ਦੇ ਰਿਹਾ ਹੈਗਾ। ਜਿਹੜਾ ਮੂਲ ਚਿੱਤ ਹੈ ਆਪਣੇ ਮਨ ਨੂੰ ਗਿਆਨ ਦੇ ਰਿਹਾ, ਜਾਂ ਗਿਆਨ ਮਨ ਆਪਣੇ ਚਿੱਤ ਨੂੰ ਦੇ ਰਿਹਾ ਹੈ। ਜਿਵੇਂ ਕਿ ਇੱਕ ਗਲਾਸ ਵਿੱਚ ਪਾਣੀ ਹੈ ਅਤੇ ਵਿੱਚ ਦੁੱਧ ਹੈਗਾ। ਜੇ ਦੋਨਾਂ ਨੂੰ ਇਕੱਠੇ ਕਰ ਦਈਏ ਤਾਂ ਉਹਦੇ ਵਿੱਚ ਫਿਰ ਕਿਹਾ ਨਹੀਂ ਜਾ ਸਕਦਾ ਕਿ ਪਾਣੀ ਕਿਹੜਾ ਅਤੇ ਦੁੱਧ ਕਿਹੜਾ। ਹੁਣ ਇਸ ਤਰ੍ਹਾਂ ਜਦੋਂ ਕੋਈ ਵੀ ਜਿਹੜਾ ਜੀਵ ਹੈ ਜਾਂ ਉਹਦਾ ਮੂਲ ਅਤੇ ਜੀਵ, ਉਹ ਦੋਨੇ ਇਕੱਠੇ ਹੋ ਕੇ ਆਪਣਾ ਮਨ ਚਿੱਤ ਇੱਕ ਕਰਕੇ ਸੱਚ ਦਾ ਗਿਆਨ ਲੈਂਦੇ ਆ ਤਾਂ ਦੋਨਾਂ ਨੂੰ ਮਾਣ ਮਿਲਦਾ ਹੈ। ਕਿਉਂਕਿ ਜਿਵੇਂ ਦੋ ਭਰਾ ਆਪਸ ਵਿੱਚ ਲੜ ਪੈਣ ਤਾਂ ਸਾਰੇ ਕਹਿੰਦੇ ਇਹ ਤਾਂ ਬੇਵਕੂਫ ਹੈਗੇ, ਪਰ ਜੇ ਉਹ ਇਕੱਠੇ ਹੋ ਜਾਣ ਕਹਿੰਦੇ ਬੜੇ ਸਿਆਣੇ ਸੀ, ਆਪਸ ਵਿੱਚ ਇਹਨਾਂ ਨੇ ਸੁਲ੍ਹਾ ਕਰ ਲਈ। ਜਦੋਂ ਸੁਲ੍ਹਾ ਕਰਦੇ ਉਹਨਾਂ ਨੂੰ ਮਾਣ ਮਿਲਦਾ ਹੈ। ਇਸੇ ਤਰ੍ਹਾਂ ਜਦੋਂ ਮਨ ਚਿੱਤ ਹੈਗਾ, ਮਨ ਨੂੰ ਜਿਹੜਾ ਚਿੱਤ ਜਿੱਤ ਲੈਂਦਾ ਹੈ ਤਾਂ ਉਹਦਾ ਕੰਮ ਪੂਰਾ ਹੋ ਜਾਂਦਾ ਹੈ, ਉਹਨੂੰ ਵੀ ਮਾਣ ਮਿਲਦਾ ਹੈ, ਦੋਨਾਂ ਨੂੰ ਮਾਣ ਮਿਲਦਾ ਹੈ। ਅਤੇ ਨਾਨਕ ਜੀ ਕਹਿੰਦੇ ਹਨ, ਜਦੋਂ ਦੋਨੇ ਇਕੱਠੇ, ਦੋਨਾਂ ਦਾ ਸੁਭਾਅ ਇੱਕ ਹੋ ਜਾਂਦਾ ਹੈ, ਹੁਕਮ ਅਨੁਸਾਰ ਹੀ ਹੋ ਜਾਂਦੇ ਹਨ। ਮੂਲ ਤਾਂ ਪਹਿਲਾਂ ਹੀ ਹੁਕਮੀ ਬੰਦਾ ਹੈ, ਪਰ ਇਹ ਮਨ ਵੀ ਹੁਕਮੀ ਬੰਦਾ ਹੋ ਜਾਂਦਾ ਹੈ। ਫਿਰ ਨਾਨਕ ਜੀ ਕਹਿੰਦੇ ਹਨ, ਫਿਰ ਉਸ ਤਰ੍ਹਾਂ ਉਸ ਸਮੇਂ ਜਿਹੜਾ ਕਿ ਜਨ ਅਤੇ ਪ੍ਰਭ ਜਿਹੜਾ ਉਹ ਉਹਨਾਂ ਨੂੰ ਇੱਕੋ ਹੀ ਸਮਝਣਾ ਚਾਹੀਦਾ ਹੈ। ਜਿਵੇਂ ਕਿ ਗੁਰਬਾਣੀ ਦਾ ਇੱਕ ਹੋਰ ਬਚਨ ਆਉਂਦਾ ਹੈ, ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨਾ ਜਾਣੂ ਮਾਨਕ ਦਿਆ। ਜਿਹੜਾ ਹਰ ਦਾ ਸੇਵਕ ਉਹ ਹਰ ਵਰਗਾ ਹੀ ਹੁੰਦਾ ਹੈ। ਜਿਵੇਂ ਇੱਕ ਗੁਰਬਾਣੀ ਦਾ ਹੋਰ ਬਚਨ ਵੀ ਹੈ, ਬ੍ਰਹਮ ਮੈਂ ਜਨ, ਜਨ ਮੈਂ ਪਾਰ ਬ੍ਰਹਮ, ਏਕੇ ਆਪ ਨਹੀਂ ਕਛ ਭ੍ਰਮ। ਹੁਣ ਜਿਹੜਾ ਜਨ ਹੈ, ਜਿਸ ਨੇ ਆਪਣੇ ਆਪ ਨੂੰ ਜਾਣ ਲਿਆ ਹੈ, ਉਹ ਜਨ ਹੋ ਜਾਂਦਾ ਹੈ। ਜਦੋਂ ਉਹਨੇ ਆਪਣੇ ਆਪ ਨੂੰ ਜਾਣ ਲਿਆ ਤਾਂ ਉਹਨੂੰ ਪਤਾ ਕਿ ਹੁਕਮ ਵਿੱਚ ਹੀ ਸਾਰਾ ਕੁਛ ਚੱਲਦਾ ਹੈ, ਫਿਰ ਹੁਕਮ ਦੇ ਅਨੁਸਾਰ ਹੀ ਹੋ ਜਾਂਦਾ ਹੈਗਾ। ਅਤੇ ਇਸ ਤਰ੍ਹਾਂ ਫਿਰ ਬ੍ਰਹਮ ਮੈਂ ਜਨ, ਜਨ ਮੈਂ ਪਾਰ ਬ੍ਰਹਮ, ਉਹ ਇੱਕੋ ਹੀ ਹੋ ਜਾਂਦੇ। ਜੇ ਹੁਣ ਕਿਸੇ ਦੇ ਅੰਦਰ ਸੱਚ ਹੈ ਤਾਂ ਜੋ ਬੋਲੇਗਾ ਉਹ ਤੋਂ ਵੱਖਰਾ ਥੋੜ੍ਹਾ ਬੋਲੇਗਾ, ਸੇਮ ਹੀ ਬੋਲੇਗਾ ਜੋ ਅੰਦਰ ਹੈ। ਹੁਣ ਹੁਕਮ ਅੰਦਰ ਹਰੇਕ ਨੂੰ ਆਉਂਦਾ ਹੈ, ਸ਼ਬਦ ਸੁਣਦਾ ਹੈ ਅਤੇ ਉਹ ਸ਼ਬਦ ਨੂੰ ਬੋਲ ਕੇ ਬਾਹਰ ਦੱਸਦਾ ਹੈ। ਅਤੇ ਫਿਰ ਉਸ ਸਮੇਂ ਜਿਹੜਾ ਹੁਕਮ ਅਤੇ ਜਿਹੜਾ ਬੋਲਣ ਵਾਲਾ ਹੈਗਾ ਇੱਕੋ ਹੀ ਹੋ ਜਾਂਦੇ ਹਨ। ਇਸ ਕਰਕੇ ਨਾਨਕ ਜੀ ਕਹਿੰਦੇ ਹਨ ਕਿ ਆਪਣੇ ਆਪ ਨੂੰ ਆਪੇ ਹੀ ਮਾਣ ਦਿੰਦਾ ਹੈ ਜੇ ਕੋਈ ਗਿਆਨ ਲੈਂਦਾ ਹੈ। ਇਹਦੇ 'ਚ ਕਿਸੇ ਦਾ ਫਾਇਦਾ ਨਹੀਂ ਹੈ, ਹਰੇਕ ਦਾ ਇੰਡੀਵਿਜੂਅਲ ਫਾਇਦਾ, ਉਹਦਾ ਆਪਣਾ ਹੀ ਫਾਇਦਾ ਹੈਗਾ। ਕਿਉਂਕਿ ਉਸ ਸਮੇਂ ਫਿਰ ਕਹਿੰਦੇ ਨਾਨਕ ਜੀ ਕਹਿੰਦੇ ਹਨ, ਅਤੇ ਪ੍ਰਭ ਔਰ ਜਨ ਦੋਰੇ ਉਹਨਾਂ ਨੂੰ ਇੱਕੋ ਹੀ ਸਮਝਣਾ ਚਾਹੀਦਾ ਹੈ। ਕਿਉਂਕਿ ਆਪਾਂ ਸੱਚ ਤੋਂ ਵੱਖਰੇ ਤਾਂ ਨਹੀਂ ਹੈਗੇ, ਪਰ ਆਪਣੇ ਅੰਦਰ ਅਗਿਆਨਤਾ ਹੋਣ ਕਰਕੇ ਆਪਾਂ ਆਪਣੇ ਨੂੰ ਅਲੱਗ ਸਮਝਦੇ ਹਾਂ। ਪਰ ਜੇ ਆਪਾਂ ਸੱਚ ਨੂੰ ਕਬੂਲ ਕਰ ਲਈਏ ਤਾਂ ਆਪਣੇ ਅਤੇ ਸੱਚ ਵਿੱਚ ਭੇਦ ਨਹੀਂ ਰਹਿ ਜਾਊਗਾ। ਆਪਾਂ ਨੂੰ ਆਪਣੇ ਆਪ ਦੀ ਆਪੇ ਦੀ ਪਛਾਣ ਹੋ ਸਕਦੀ ਹੈ। ਜਿਵੇਂ ਕਿ ਗੁਰਬਾਣੀ ਦਾ ਵਚਨ ਹੈ, ਆਪ ਸਵਾਰੇ ਮੈਂ ਮਿਲੇ, ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋਏ ਰਹਿ ਸਭ ਜਗ ਤੇਰਾ ਹੋਏ। ਜੇ ਆਪਣੇ ਆਪ ਨੂੰ ਸਵਾਰ ਲਈਏ ਤਾਂ ਆਪਣੇ ਮੂਲ ਨਾਲ ਮਿਲ ਸਕਦੇ, ਕਿਉਂਕਿ ਮੂਲ ਨੂੰ ਸੱਚ, ਇੱਕ ਆਸ ਜਿਹੜੀ ਉਹਦੇ ਅੰਦਰ ਹੈਗੀ ਹੈ ਸੱਚ ਦੀ ਹੈਗੀ ਹੈ। ਅਤੇ ਜਦੋਂ ਉਹਦੀ ਆਸ ਪੂਰੀ ਹੋ ਗਈ ਤਾਂ ਹੁਕਮ ਅਨੁਸਾਰ ਹੀ ਹੋ ਗਿਆ। ਅਤੇ ਫਿਰ ਜਦੋਂ ਇੱਛਾਵਾਂ ਹੀ ਨਹੀਂ ਹੈ ਤਾਂ ਜਿਵੇਂ ਹੁਕਮ ਵਿੱਚ ਚੱਲ ਰਿਹਾ ਸਾਰਾ ਕੁਝ, ਅਤੇ ਫਿਰ ਜੋ ਹੁਕਮ ਦੇ ਵਿੱਚ ਹੈਗਾ ਅਤੇ ਜਿਹੜਾ ਹੁਕਮ ਦੇ ਨਾਲ ਜੁੜਿਆ, ਜਿਵੇਂ ਕੋਈ ਪਾਰਟੀ ਦੇ ਨਾਲ ਜੁੜਿਆ ਤਾਂ ਉਹ ਪਾਰਟੀ ਦੇ ਵਿੱਚ ਹੀ ਉਹਦਾ ਵੀ ਇੱਛਾ ਉਹਦੇ ਵਿੱਚ ਹੀ ਹੋ ਜਾਂਦੀ ਹੈ। ਇਸ ਤਰ੍ਹਾਂ ਉਹ ਹੁਕਮ ਦਾ ਰੂਪ ਹੀ ਹੋ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।